हाजिर हाँ दोस्तों, तुहाडे सन्मुख शब्दां दे जादूगर सरदार गुरबख्श सिंह प्रीतलड़ी दी लिखी हुई कहानी सोहणी महिवाल। गुजरात शहर दे चढ़दे पासे एक नवेकले जिहे बाग दियां उच्चियां लम्मियां टालियां दी छावें कोई रौनकीला डेरा उतरिया होया है। नवें नकोर तंबूआं दुआले कनातां दिसदियां हन। एक पासे सांडणियां दे गल टल्लियां छणकदियां, अरबी घोड़ियां दे पिंडे लिशकदे ते नौकर चाकर चाई चाई फिर रहे हन। एक हफ्ता अजे नहीं होया, ए थां अणगौली जी सी, पर अज इहदे विच कोई रूह आ मटकी है। शहजादियां वर्गा कोई सौदागर बच्चा पिशौर जांदा इत्थे अटक गया है। उहदी अख ने इस थां दी रमणीकता जाच लई। इहदे सामने आशकां दा दरिया चना पिया वगदा ते उहदियां खिड़खिड़ खेड़दियां लहरां उत्ते छामां दा सूरज सोने दी सोट कर रहा है। इस सौदागर बच्चे दी अमीरी अते दरिया दिली दी चर्चा शहर दियां बैठकां बाज़ारां विच है। हर मूँह विच इसे दियां गल्लां ने। बुखारे दे हीरियां दे सौदागर अली बेग दा इकलौता बेटा, वेखण जानण दा शौकीन, दो मुंशी इहनूं पंजाबी सिखाउंदे ने। जेडा जवान ओडा सोहणा, जेडा सोहणा ओडा मरबती, जिस शहरों लंघदा उत्थे दियां हुनर किरतां खरीद लैंदा। कल छामी इहदे आदमी तुले कमियार तों कई कूजे ते बादीए मुल लियाए सन। सैर तमाशे लई हिंदुस्तान आया ए, दिल्ली दे बादशाह नूं इस कई तोहफे दित्ते, हीरे लाल पुखराज ते नीलम। बादशाह ने इहनूं सारे मुल्क विच सैर तमाशे दियां सहूलतां दित्तियां, अपना समुंद घोड़ा भी दित्ता है। ते अज रात उजाड़ां आबाद कराउण वाली इस रूह ने गुजरात शहर के हुनरमंदा गवैया अते पतवंतियां नूं अपने डेरे दावत उत्ते बुलाया है। दावत की तैयारी हर पासे प्रतख है, कालीन विश रहे हन। दो शख्स इस तैयारी की देख चाक करते तुरे जा रहे सन। इन्हां विच्चों अगले की किहो जी चढ़तल, किहो जिहे उहदे नैण, किहो जिहा उहदा मस्तक, बोल ते अदा की कोई की गल करे। फुल्लां नाल जड़े भरे नाशपाती दे दरख्त हेठां उह खलो गए। टैक दियां टहिणियां वल वेख के अगले दे मूहों निकलिया सुभान अल्लाह। ज्यों उहदे अपने बुल्लां दी मुस्कान अते दंदां दी मोती भा ने जो बनाई नाशपाती नूं हुंगारा दित्ता। स्वादत अज दी महफल यादगारी महफल होवे। शराबां शरबत बलख बुखारे दे पर प्याए जाण इत्थों दे सागरां विच। केडे सोहणे सागर ते कुजे तू कल शहरों खरीद के लियाया सैं। हाँ इज्जत बड़े बांके ने, मिट्टी दे बने भी शीशे नूं मात पाउंदे ने। उहनां विच ही अज असीं इत्थों दे सुचज्जे लोकां दी सेहत दे जाम पीवांगे। ते कल तू मैनूं भी लै चली, इहनां कूजियां दे कामल दी ज़ियारत मैं भी करावां। दूजे दिन सवेरे इज्जत बेग ते स्वादत अली तुले कमियार दे घर वल तुरी जा रहे सन। ते बाज़ार विच दुकानां तों उठ उठ लोक उन्हां वल तकदे ते रात दी महफल दियां सिफतां सुणदे सन। तुले कमियार दी शोहरत भी सारे पंजाब विच सी। किथे उहदे भांडे खड़ौने कूजे ते बादिया नहीं सन पहुंचे। उहदे घर दे अगे बड़े खुल्ले बेड़े विच कई इक निक्के निक्के ढारे सन। किसे विच भांडियां दियां पालां, किसे विच बच्चियां दे खेडण लई कान गोपियां, किसे विच पंछी ते चौपाए ज्यों हुणे जंगलां तों आए सन। सामने पासे हवेली विच मझां बजियां सन। आप तुला एक ढारे हेठां अपने जादू चक उत्ते बैठा मिट्टी दे गोलियां विच्चों लोहड़े दा हुसन छिल्ली तराशी जा रहा सी। कोई 45 बरे दा रोशन चश्म आदमी, करड़ वरड़ी दाढ़ी, चेहरे उत्ते परवान चढ़ी किरत ते सारे घर विच कम्मां दी झम झम सी। उहदे खब्बे पासे एक मुटियार बैठी मिट्टी गो रही सी। मुटियार भी इउं ज्यों तुले ने आप अपने जादू चक उत्ते
ਰੀਝਾਂ ਲਾ ਲਾ ਕੇ ਬਿਉਂਤੀ ਸੀ। ਦੋ ਪਰਦੇਸੀ ਬੇੜਾ ਲੰਘ ਕੇ ਤੁੱਲੇ ਦੇ ਕੋਲ ਆ ਖਲੋਤੇ। ਆਓ ਜੀ ਆਇਆਂ ਨੂੰ, ਬਹਿ ਜਾਓ ਪੁੱਤਰ ਸੋਹਣੀਏ, ਕਰ ਮੰਜਾ ਇਹਨਾਂ ਦੇ ਅੱਗੇ। ਮੁਟਿਆਰ ਨੇ ਬੜੀ ਫੁਰਤੀ ਨਾਲ ਮੰਜਾ ਡਾਹ ਦਿੱਤਾ। ਮਹਿਮਾਨਾਂ ਨੂੰ ਸਮਝ ਨਾ ਆਵੇ ਉਹ ਕਿਹੜੇ ਪਾਸੇ ਤੱਕਣ। ਇੱਕ ਪਾਸੇ ਕਾਮਲ ਦਾ ਜਲਾਲ, ਦੂਜੇ ਪਾਸੇ ਹੁਸੀਨਾ ਦਾ ਜੋਬਨ। ਇਹ ਮੇਰੇ ਮਾਲਕ ਇੱਜ਼ਤ ਬੇਗ ਨੇ, ਸਵਾਗਤ ਨੇ ਆਖਿਆ। ਅਸਲਾਮ ਅਲੈਕਮ। ਮੇਰੇ ਸਿਰ ਮੱਥੇ ਤੁੱਲੇ ਦਾ ਚਿਹਰਾ ਖਿੜ ਪਿਆ। ਪਰਸੋਂ ਮੈਂ ਤੁਹਾਡੇ ਕੋਲੋਂ ਕਿੰਨੇ ਕੂਜੇ ਅਤੇ ਬਾਦੀਏ ਲੈ ਗਿਆ ਸਾਂ। ਸਾਡੇ ਇੱਜ਼ਤ ਬੇਗ ਨੂੰ ਉਹ ਬੜੇ ਚੰਗੇ ਲੱਗੇ ਅਤੇ ਅੱਜ ਉਹ ਕੁਝ ਹੋਰ ਖਰੀਦਣ ਅਤੇ ਤੁਹਾਡੀ ਮੁਲਾਕਾਤ ਕਰਨ ਆਏ ਨੇ। ਮੇਰੇ ਉੱਚੇ ਵਕਤ, ਜੋ ਹੁਕਮ ਕਰੋ। ਪੁੱਤਰ ਸੋਹਣੀਏ, ਤੂੰ ਜਾ ਵਿਖਾ ਇਹਨਾਂ ਨੂੰ ਜੋ ਇਹ ਪਸੰਦ ਕਰਨ। ਮੇਰਾ ਇਹ ਹਥਲਾ ਫੁੱਲਦਾਨ ਹੁਣ ਗਲਮੇ ਤੱਕ ਆਇਆ ਹੋਇਆ ਹੈ। ਕੰਮ ਕਮਾ ਕੰਮ, ਅਤੇ ਤੁਲੇ ਦੀਆਂ ਉਂਗਲਾਂ ਫੁੱਲਦਾਨ ਦੇ ਗਲਮੇ ਉੱਤੇ ਇਉਂ ਧਰੀਆਂ ਗਈਆਂ ਜਿਉਂ ਕਿਸੇ ਆਸ਼ਕ ਦੀਆਂ ਉਂਗਲਾਂ ਮਹਿਬੂਬ ਦੇ ਗਲ ਉੱਤੇ। ਅੱਗੇ ਅੱਗੇ ਸੋਹਣੀ, ਪਿੱਛੇ ਪਿੱਛੇ ਮਹਿਮਾਨ। ਅਣ ਬੋਲੇ ਲਫਜ਼ਾਂ ਨਾਲ ਆਫਰੀ ਖਾਮੋਸ਼ੀ ਵਿੱਚ ਸੋਹਣੀ ਤੁਰੀ ਜਾ ਰਹੀ ਸੀ। ਇੱਕ ਕੋਠੇ ਦਾ ਬੂਹਾ ਉਸਨੇ ਖੋਲ੍ਹਿਆ, ਖਾਮੋਸ਼ੀ ਧੜਕ ਉੱਠੀ। ਇਹ ਤੁਲੇ ਦੀ ਦੁਕਾਨ ਸੀ। ਭਾਂਤ ਭਾਂਤ ਦਾ ਮਾਲ ਬੜੇ ਕਰੀਨੇ ਨਾਲ ਚਿਣਿਆ ਹੋਇਆ ਸੀ। ਚੁੱਕ ਚੁੱਕ ਸੋਹਣੀ ਨੇ ਚੀਜ਼ਾਂ ਵਿਖਾਈਆਂ ਅਤੇ ਜਿਹੜੀ ਚੀਜ਼ ਸੋਹਣੀ ਦਿਖਾਏ ਇੱਜ਼ਤ ਵੱਖਰੀ ਰਖਾ ਲਏ। ਇੱਕ ਚੀਜ਼ ਰੱਖ ਕੇ ਦੂਜੀ ਸੋਹਣੀ ਲੈਣ ਜਾਏ ਇੱਜ਼ਤ ਕਿਸੇ ਸੁਪਨੇ ਵਿੱਚ ਡੁੱਬ ਜਾਏ। ਉਹ ਇਹਦੇ ਪੈਰ, ਇਹਦੇ ਕਦਮ ਜ਼ਮੀਨ ਉੱਤੇ ਤੁਰਦੀ ਏ ਕਿ ਮੇਰੀ ਹਿੱਕ ਉੱਤੇ ਚੁੰਗੀਆਂ ਭਰਦੀ ਏ, ਉਹ ਮਨ ਵਿੱਚ ਕਹਿੰਦਾ। ਆਪਣੇ ਪੱਲੇ ਨਾਲ ਝਾੜਦੀ ਇੱਕ ਬਾਦੀਆ ਸੋਹਣੀ ਲਿਆਈ। ਇਹ ਬਾਦੀਆ ਅੱਬਾ ਨੇ ਬੜੀ ਮਿਹਨਤ ਨਾਲ ਬਣਾਇਆ ਸੀ। ਇੱਜ਼ਤ ਜਿਉਂ ਸੁਪਨੇ ਤੋਂ ਚੌਂਕ ਪਿਆ ਅਤੇ ਦੋਵੇਂ ਹੱਥ ਵਧਾ ਕੇ ਫੜਦਿਆਂ ਅਤੇ ਵੇਖਦਿਆਂ ਬੋਲਿਆ, ਕਿਹੋ ਜਿਹੇ ਸਾਵੇ ਇਹਦੇ ਘੇਰੇ, ਕੋਈ ਨਸ਼ਾ ਏ ਇਹਦੀਆਂ ਲਕੀਰਾਂ ਵਿੱਚ। ਅਤੇ ਜਦੋਂ ਬਾਦੀਆ ਫੜਾ ਕੇ ਸੋਹਣੀ ਹੋਰ ਚੀਜ਼ ਲੈਣ ਗਈ ਤਾਂ ਇੱਜ਼ਤ ਨੇ ਸਵਾਗਤ ਕੋਲੋਂ ਮੂੰਹ ਪਰਾਂ ਕਰਕੇ ਆਪਣੀਆਂ ਉਂਗਲਾਂ ਬੁੱਲਾਂ ਉੱਤੇ ਛੁਆ ਲਈਆਂ। ਟੁੱਪ ਟੁੱਪ ਕਰਦੀ ਸੋਹਣੀ ਨੇ ਇੱਕ ਪਿਆਲਾ ਉਹਦੇ ਹੱਥ ਲਿਆ ਫੜਾਇਆ। ਆਖਣ ਨੂੰ ਇਹ ਮਿੱਟੀ ਦਾ ਪਿਆਲਾ ਸੀ, ਪਰ ਅੱਖਾਂ ਸਾਹਮਣੇ ਭੁਆ ਭੁਆ ਕੇ ਇੱਜ਼ਤ ਇਹਦੇ ਕੰਢਿਆਂ ਦੀਆਂ ਲਕੀਰਾਂ, ਇਹਦੀ ਸਾਵੀ ਗੁਲਾਈ, ਇਹਦੇ ਉੱਪਰਲੇ ਥੱਲੇ ਉੱਤੇ ਚੰਨ ਅਤੇ ਇਹਦੇ ਹੇਠਲੇ ਥੱਲੇ ਉੱਤੇ ਉਤਾਂ ਚੱਕਦੀ ਪਰੀ ਮੂਰਤ ਵੱਲ ਕਿੰਨਾ ਚਿਰ ਉਹ ਵੇਖਦਾ ਰਿਹਾ। ਸਵਾਗਤ ਨੇ ਪਿਆਲੇ ਦੇ ਰੰਗ ਦੀ ਤਾਰੀਫ ਕੀਤੀ। ਰੰਗ, ਇੱਜ਼ਤ ਬੋਲ ਉੱਠਿਆ, ਜਿਉਂ ਧੁੱਪੇ ਆਈ ਗੋਰੀ ਦਾ ਭਖਦਾ ਮੂੰਹ ਅਤੇ ਵੇਖ ਇਹਦੀ ਬਾਰੀਕੀ ਜਿਉਂ ਕੋਈ ਪਤਲੀ ਸੋਹਣੀ ਕਮਰ। ਇੱਜ਼ਤ ਵੇਗ ਨੂੰ ਜਾਪਿਆ ਜਿਵੇਂ ਉਹ ਪਿਆਲਾ ਖਾਲੀ ਨਹੀਂ ਭਰਿਆ ਹੋਇਆ ਸੀ ਅਤੇ ਉਸਨੇ ਬੁੱਲਾਂ ਨਾਲ ਲਾ ਲਿਆ। ਸੋਹਣੀ ਹੱਸ ਪਈ ਅਤੇ ਉਹਦੇ ਨੱਕ ਵਿੱਚ ਪਈ ਨੱਥ ਬੁੱਲਾਂ ਉੱਤੇ ਝੂਲ ਪਈ। ਇੱਜ਼ਤ ਨੂੰ ਪਹਿਲੀ ਨਜ਼ਰੇ ਇਹ ਗਹਿਣਾ ਬੜਾ ਅਜੀਬ ਜਾਪਿਆ ਸੀ। ਮੈਂ ਵੇਖਦਾ ਸਾਂ ਬੁੱਲਾਂ ਨਾਲ ਲੱਗਾ ਇਹ ਪਿਆਲਾ ਕਿਹੋ ਜਿਹਾ ਮਹਿਸੂਸ ਹੁੰਦਾ ਹੈ, ਇੱਜ਼ਤ ਨੇ ਸੋਹਣੀ ਦੇ ਜਵਾਬ ਵਿੱਚ ਆਖਿਆ। ਪਰ ਇਹ ਅਜੇ ਕੋਰਾ ਹੈ, ਜਦੋਂ ਰਚ ਜਾਏਗਾ ਬੁੱਲਾਂ ਨੂੰ ਬੁੱਲਾਂ ਵਰਗਾ ਕੂੜਾ ਲੱਗੇਗਾ। ਸੋਹਣੀ ਨੇ ਸਹਿਜ ਸੁਭਾਅ ਪਿਆਲੇ ਦੀ ਤਾਰੀਫ ਕੀਤੀ। ਇੱਜ਼ਤ ਨੂੰ ਤਾਂ ਸੱਚੀ ਮੁੱਚੀ ਉਸ ਪਿਆਲੇ ਦੇ ਬੁੱਲਾਂ ਵਿੱਚੋਂ ਕੂੜੇ ਕਿਸੇ ਬੁੱਲਾਂ ਦੇ ਜੋੜੇ ਦੀ ਛੋਹ ਚਰਨਾ ਗਈ ਅਤੇ ਉਸਨੇ ਉਹ ਪਿਆਲਾ ਆਪਣੇ ਸਾਹਮਣੇ ਪਏ ਢੇਰ ਨਾਲੋਂ ਜ਼ਰਾ ਅੱਡਰਾ ਕਰਕੇ ਰੱਖ ਲਿਆ। ਕਿੰਨਾ ਚਿਰ ਉਹ ਇਸ ਪਿਆਲੇ ਉੱਤੇ ਉਂਗਲਾਂ ਫੇਰਦਾ ਕੁਝ ਬੋਲ ਨਾ ਸਕਿਆ। ਮੈਂ ਸਾਰੀਆਂ ਬੰਦਗੀਆਂ ਤੁਹਾਡੇ ਸਾਹਮਣੇ ਲਿਆ ਧਰੀਆਂ ਨੇ, ਜਿਹੜੀ ਤੁਹਾਡੀ ਪਸੰਦ ਹੋਵੇ ਤੁਸੀਂ ਦੱਸ ਦਿਓ, ਸੋਹਣੀ ਨੇ ਆਖਿਆ। ਮੈਨੂੰ ਇਸ ਦੁਕਾਨ ਵਿਚਲੀ ਇੱਕ ਇੱਕ ਚੀਜ਼ ਪਸੰਦ ਏ। ਅਤੇ ਉਸ ਵੇਲੇ ਉਹ ਸੋਹਣੀ ਦੀ ਤਾਰਿਆਂ ਜੜੀ ਚੁੰਨੀ ਦੇ ਉੱਡੇ ਪੱਲੂ ਹੇਠੋਂ ਰੇਸ਼ਮੀ ਰਾਤ ਵਿੱਚ ਦਗਦਾ ਚੰਨ ਵੇਖ ਰਿਹਾ ਸੀ। ਪਰ ਤੁਸੀਂ ਲਵੋਗੇ ਕਿਹੜੀ ਕਿਹੜੀ, ਸੋਹਣੀ ਨੇ ਸਿਰ ਉੱਤੇ ਕੱਪੜਾ ਉੱਚਾ ਕਰਕੇ ਆਖਿਆ। ਜੇ ਮੈਂ ਮੁੱਲ ਦੇ ਸਕਦਾ ਹੋਵਾਂ ਤਾਂ ਸਭੋ ਖਰੀਦ ਲਵਾਂ। ਚੰਗਾ, ਹੁਣ ਜਿਹੜੀਆਂ ਤੂੰ ਲਿਆ ਧਰੀਆਂ ਨੇ ਇਹਨਾਂ ਦਾ ਮੁੱਲ ਮੈਨੂੰ ਸੁਣਾ ਦੇ। ਕੋਈ 20 ਚੀਜ਼ਾਂ ਸਨ, ਨਿੱਕੀਆਂ ਵੱਡੀਆਂ। ਸੋਹਣੀ ਨੇ ਇੱਕ ਇੱਕ ਦਾ ਉੱਚੀ ਉੱਚੀ ਜੋੜ ਕਰਕੇ 10 ਰੁਪਈਏ ਆਖੇ। ਸਵਾਗਤ ਨੇ ਝੱਟ ਹਾਜ਼ਰ ਕਰ ਦਿੱਤੇ, ਸਾਡਾ ਆਦਮੀ ਆ ਕੇ ਇਹ ਚੀਜ਼ਾਂ ਲੈ ਜਾਏਗਾ। ਅਸੀਂ ਹੁਣ ਉਸਤਾਦ ਸਾਹਿਬ ਨੂੰ ਸਲਾਮ ਕਹਿ ਕੇ ਰੁਖਸਤ ਲਵਾਂਗੇ। ਤੁਲੇ ਨੇ ਹੱਸ ਕੇ ਪੁੱਛਿਆ, ਪੁੱਤਰਾ
मुल ठीक दस्या सी ना, मैनू दस किते बहुता तो नहीं लाया, ये साढ़े मेहमान ने। बहुता? इज्जत काली नाल बोल उठिया, सगों मिट्टी दे पा मैं सोना लै चलिया हाँ। दावत दे तीजे दिन डेरे नूं कूच दा हुक्म सी, कनातां तय हो रही सन, समान संदूकों विच पै रहा सी, पर तुले दी दुकान तो मुड़ के इज्जत ने एक हफ्ता होर रोकना सुना दिता। खुशी की एक लहर सारे डेरे विच खिलर गई। चना दा कंडा ते गुजरात दे लोग बुखारा वासियां नूं चंगे लगे सन, ते अज उन्हां नूं उचेची छुट्टी अते दूना खर्च भी इज्जत ने दे दिते सन। आप इज्जत शाम तक अपने तंबू तो बाहर ना निकलिया। उहदे दिमाग विच कई इरादे फैसले लई बेसबर हो रहे सन। उहनूं हुण पिछौर जाण दी कोई खिच नहीं सी रही। पहलियां गिणतियां सब गलत हो गईयां। सोचदे सोचदे दी अख लग गई एक सुहावना जंगल, ठंडियां कूलां, पंछी फुदकदे, पौण विच उहनां दे संगीत दी थर थर, हिरन चुंगियां भरदे, मोर पैलां पाउंदे, पर सभना तो बेध्यान आप ओह कदे किसे दे ते कदे किसे झौले मगर तुरिया फिरदा। प्यास लग्यां ओह पींदा, भुख लग्यां ओह खांदा, पर ना कदे उहदी प्यास ही मिटी ते ना कदे उहदी भुख ही लथी। पिछों दी किसे ने उहदे मोढे उत्ते हथ धरिया, दा बाप सी, कहण लगा ओ चन्ना मेरिया क्यों भटकना है, चल कर अपना वक्त संभाल, मैनू ओ कीमती हीरा हथ आया है कि उहदे तों शाह बादशाह आपस विच लड़नगे, पर मेरे अब्बा मेरा हीरा मैनू अजे लब्भा नहीं, जिहड़ा तैनू मैं दित्ता सी। कोई गल नहीं, उहो जिहा दस होर मैं तैनू दे देंगा। नहीं अब्बा, तुहाडे वाला नहीं, कोई मेरा साथी सी जिहदे लई मेरी सारी रूह तड़पदी है। उहदे नक्श मैनू याद नहीं, पर बोली दी मैनू पछाण है, उहदी शोह दा मैनू चंगा चेता है। उहदे अब्बा ने उहनू अपने नाल वापस मुड़न दा हुक्म दे दिता। उह कंबिया ते जाग खुल गई। उहने सुख दा साह लिया ते उठ के सुराही विच्चों सागर भरिया जिहड़ा उह सवेरे खरीद के लियाया सी। फिर स्वादत नूं बुला के गल्लां गल्लां विच खाहिश जाहिर कीती, जे मैं इसे देश विच रह जावां ये किस तरह हो सकता। स्वादत ने गल ही ना गौली, अब्बा तेरे मूँह चुक चुक के तेरा राह पै तकते होणगे। इज्जत ने यह गल बंद कर दिती। राती रोटी छेती मुका के इज्जत अपने तंबू विच चला गया। उधर राती रोटी पकाउंदी सोहणी ने भी अपनियां उंगलां लूह लईयां। क्यों सोहणीए, अज की होया तैनू, माँ ने पुछया। मेरा जी कुछ टिकाने नहीं जापदा माँ, उठ मैं पकाउनी आ, तू रमान कर लै। अब्बा तेरा आंदा सी अज तू 4 दिनों की कमाई 2 कड़ियां विच कर ली। सोहणी दा जी टिकाने नहीं सी, रह रह के वह सौदागर बच्चा उहदियां अखां अगे आ जांदा सी। सौदागर बच्चियां दियां कहानियां उस माँ कोलों कई सुनियां होईयां सन, पर अज तां आप सोहणी ने प्याला उहनूं फड़ाया जिहनूं उस बुल्ला नाल ला लिया सी, ते उह उहदियां अखां विच तक के मुस्कराया सी। सोहणी दे पोटियां उत्ते उहदे हत्थां दी शोह अजे तक चटक रही सी। उहने बड़ा सोचिया, ना उहदे वर्गी नुहार उस कदे तक्की सी, ना गुफ्तार कदे सुनी सी, ते हर हरकत उहदी दिल पलोसदी सी, हर लफ्ज़ उहदा सोहणी दे पींघे चढ़े दिल नूं उचेरा चुटाउंदा सी। कई दिने सुपनिया विच उसने इहो जे बंदे दे नक्श मन विच चित्रे होए सन, पर अज तां जागदी दुनिया विच उह सिर तों पैरां तक सोहणी दी अणमल्ली हिकड़ी विच समा गया सी। दुनिया होर हो गई, पहली अपनी दुनिया कोलों उह दिल छुपाउण लग पे। उहदा शरीर उह ना रहा, अजे तक अडोल रहे अंगां विच्चों शोहे जाण दी चाह तराटां मार उठी। उम्मीदां उहदियां होर हो गईयां। अगलेरे दिन सोहणी अपने अब्बा लई मिट्टी लचका रही सी, ते अब्बा सुराही दी गर्दन बना रहा सी। सोहणी नूं बार बार परदेसी दा चेता आ रहा सी। कदे उहदियां उंगलां जे अपने बुल्लां नूं लग जांदियां तां उंगलां दी याद होर ही उहनूं चुण चुण आ जांदी। एक वारी जे उह फेर आ जावे, सोहणी अखां चुक चुक बेड़े दे बूहे वल वेखदी।
ਪਿਓ ਨੂੰ ਮਿੱਟੀ ਦੇਣੀ ਭੁੱਲ ਗਈ। ਤੁੱਲੇ ਨੇ ਸੁਰਾਹੀ ਪੂਰੀ ਕਰ ਲਈ ਸੀ। ਪੁੱਤਰ ਸੋਹਣੀਏ, ਚੱਕ ਐਵੇਂ ਪਿਆ ਘੁੰਮੀ ਜਾਂਦਾ ਏ, ਫੜਾ ਗੋਲਾ ਸ਼ੋਹਾਂ ਇਸ ਸੁਰਾਹੀ ਦੇ ਮੇਚੇ ਦਾ ਪਿਆਲਾ। ਲਓ ਅੱਬਾ, ਕਾਲੀ ਨਾਲ ਹੱਥ ਵਧਾ ਕੇ ਉਹਨੇ ਕਿਹਾ। ਬੂਹੇ 'ਚੋਂ ਕਿਸੇ ਵੜਦੇ ਵੱਲ ਮੇਰਾ ਧਿਆਨ ਚਲਾ ਗਿਆ ਸੀ ਅਤੇ ਬੂਹੇ ਵੜਿਆ ਕੋਈ ਵੀ ਉਹਨਾਂ ਦੇ ਕੋਲ ਆ ਖਲੋਤਾ। ਜਿਹੜੀਆਂ ਚੀਜ਼ਾਂ ਮੈਂ ਉਦਣ ਲੈ ਗਿਆ ਸਾਂ ਉਨੀਆਂ ਮੈਨੂੰ ਹੋਰ ਦੇ ਦਿਓ। ਉਸਤਾਦ ਜੀ, ਮੈਂ ਇਹ ਆਪਣੇ ਦੇਸ਼ ਘੱਲਾਂਗਾ, ਇੱਜ਼ਤ ਬੇਗ ਨੇ ਸੋਹਣੀ ਵੱਲ ਬੜੇ ਅਦਬ ਨਾਲ ਸਿਰ ਝੁਕਾਉਂਦਿਆਂ ਆਖਿਆ। ਤੁੱਲੇ ਦਾ ਚੱਕ ਘੁੰਮੀ ਜਾ ਰਿਹਾ ਸੀ। ਜਾ ਪੁੱਤਰਾ, ਜੋ ਇਹ ਚਾਹੁਣ ਇਹਨਾਂ ਨੂੰ ਹਾਜ਼ਰ ਕਰ ਦੇ, ਇਹਨਾਂ ਮੇਰੀ ਕਾਰੀਗਰੀ ਦੀ ਕਦਰ ਪਾ ਕੇ ਮੈਨੂੰ ਖੁਸ਼ ਕਰ ਦਿੱਤਾ। ਉਦਣ ਵਾਂਗ ਅੱਗੜ ਪਿੱਛੜ ਉਹ ਜਾ ਰਹੇ ਸਨ, ਪਰ ਅੱਜ ਉਹਨਾਂ ਦਾ ਹਰ ਕਦਮ ਇੱਕ ਦੂਜੇ ਨੂੰ ਕੁਝ ਕਹਿੰਦਾ ਸੀ। 15 ਕਦਮਾਂ ਵਿੱਚ ਜੇਕਰ ਉਹਨਾਂ ਕੋਈ ਭੇਤ ਸਾਂਝਾ ਕਰ ਲਿਆ। ਜਦੋਂ ਪਹਿਲੀ ਚੀਜ਼ ਸੋਹਣੀ ਨੇ ਲਿਆ ਕੇ ਇੱਜ਼ਤ ਦੇ ਹੱਥ ਫੜਾਈ, ਸੋਹਣੀ ਇੱਜ਼ਤ ਲਈ ਪ੍ਰਦੇਸਣ ਨਹੀਂ ਸੀ ਰਹੀ। ਉਦਣ ਨਾਲੋਂ ਅੱਧੇ ਵਕਤ ਵਿੱਚ ਅੱਜ ਸੋਹਣੀ ਨੇ ਓਡਾ ਵੱਡਾ ਢੇਰ ਇੱਜ਼ਤ ਦੇ ਸਾਹਮਣੇ ਲਾ ਦਿੱਤਾ ਅਤੇ ਕੀਮਤ ਪੁੱਛਣ ਦੱਸਣ ਦੀ ਥਾਂ ਦੋਵੇਂ ਇੱਕ ਦੂਜੇ ਵੱਲ ਵੇਖਣ ਲੱਗ ਪਏ। ਤੁਸੀਂ ਕੁਝ ਦਿਨ ਹੋਰ ਠਹਿਰੋਗੇ ਨਾ ਸਾਡੇ ਸ਼ਹਿਰ ਵਿੱਚ? ਸੋਹਣੀ ਨੇ ਚੁੱਪ ਤੋੜੀ। ਡੇਰਾ ਸਾਡਾ ਪਰਸੋਂ ਜਾ ਰਿਹਾ। ਸਾਡੇ ਸ਼ਹਿਰ ਨੂੰ ਤੁਹਾਡੀ ਬੜੀ ਰੌਣਕ ਸੀ, ਮੇਰੇ ਸਾਥੀਆਂ ਨੂੰ ਤੁਹਾਡਾ ਸ਼ਹਿਰ ਬੜਾ ਚੰਗਾ ਲੱਗਾ ਹੈ ਅਤੇ ਤੁਹਾਨੂੰ ਨਹੀਂ ਲੱਗਾ? ਹੈ ਬੜਾ ਭੀੜਾ ਜਿਹਾ ਸ਼ਹਿਰ। ਸੋਹਣੀ ਨੇ ਆਪੇ ਹੀ ਇੱਜ਼ਤ ਦੀ ਦਲੀਲ ਲੱਭਣੀ ਚਾਹੀ। ਏਡਾ ਖੁੱਲ੍ਹਾ ਸ਼ਹਿਰ ਮੈਂ ਜਦੋਂ ਦਾ ਦਿੱਲੀਓਂ ਤੁਰਿਆ ਕੋਈ ਵੇਖਿਆ ਹੀ ਨਹੀਂ, ਅਤੇ ਕਿਸੇ ਸ਼ੋਅ ਦੇ ਚੇਤੇ ਵਿੱਚ ਉਹਦੇ ਇੱਧਰ ਉੱਧਰ ਖਿਸਕਦੇ ਹੱਥਾਂ ਨਾਲ ਇੱਕ ਸੁਰਾਹੀ ਮੋਦੀ ਹੋਣ ਲੱਗੀ। ਦੋਹਾਂ ਦੇ ਹੱਥ ਉਹਨੂੰ ਸੰਭਾਲਣ ਲਈ ਇੱਕਦਮ ਵਧੇ ਅਤੇ ਲਗਭਗ ਗੁੱਥਮ ਗੁੱਥਾ ਹੋਈਆਂ ਉਂਗਲਾਂ ਉੱਤੇ ਉਹ ਦੋਵੇਂ ਹੱਸ ਪਏ। ਤੁਸੀਂ ਸਾਡੇ ਸ਼ਹਿਰ ਵਿੱਚ ਸਦਾ ਜੀ ਆਇਆ ਨੂੰ, ਪਰ ਮੈਂ ਸੁਣਿਆ ਤੁਹਾਡਾ ਦੇਸ਼ ਬੜੀ ਦੂਰ ਹੈ। ਸੋਹਣੀ ਨੇ ਉਂਗਲਾਂ ਦੀ ਬਹਾਨੇਬਾਜ਼ੀ ਗਈ ਆਈ ਕਰਦਿਆਂ ਆਖਿਆ। ਤੂੰ ਕਿਹਦੇ ਕੋਲੋਂ ਸੁਣਿਆ? ਇੱਜ਼ਤ ਨੂੰ ਉਂਗਲ ਸ਼ੋਅ ਨਾਲੋਂ ਵੀ ਵੱਡੀ ਚੁਣ ਚੁਣੀ ਛੱਡ ਗਈ ਕਿ ਸੋਹਣੀ ਉਹਦੇ ਬਾਰੇ ਪੁੱਛਾਂ ਕਰਦੀ ਰਹੀ ਹੈ। ਸੋਹਣੀ ਸ਼ਰਮਾ ਗਈ ਅਤੇ ਛਾਤੀ ਦੀ ਧੜਕਣ ਲੁਕਾਉਣ ਲਈ ਉਸ ਪੱਲੇ ਦੀਆਂ ਦੋਵੇਂ ਕੰਨੀਆਂ ਉੱਤੇ ਕਰ ਲਈਆਂ ਅਤੇ ਅੱਖਾਂ ਨੀਵੀਆਂ ਕਰਕੇ ਬੋਲੀ। ਮੈਂ ਆਪਣੀ ਸਹੇਲੀ ਦੇ ਭਰਾ ਨੂੰ ਤੁਹਾਡੇ ਡੇਰੇ ਘੱਲਿਆ ਸੀ ਅਤੇ ਉਹ ਮੈਨੂੰ ਕਿੰਨਾ ਹੀ ਕੁਝ ਤੁਹਾਡੇ ਬਾਰੇ ਦੱਸ ਗਿਆ। ਇੱਜ਼ਤ ਦੇ ਰੋਮ ਰੋਮ ਨੇ ਜੇਕਰ ਸੋਹਣੀ ਦੇ ਲਫ਼ਜ਼ਾਂ ਦੇ ਘੁੱਟ ਭਰ ਲਏ ਅਤੇ ਖੀਵੇ ਦਿਲ ਨੇ ਦਲੇਰ ਹੋ ਕੇ ਪੁੱਛਿਆ, ਜੇ ਸੋਹਣੀਏ ਤੂੰ ਕਿਸੇ ਕੋਲੋਂ ਮੇਰਾ ਹਾਲ ਪੁੱਛਦੀ ਰਹੀ ਹੈ ਤਾਂ ਮੇਰੇ ਮੂੰਹੋਂ ਵੀ ਸੁਣ ਲੈ, ਆਖੇ ਤਾਂ ਦੱਸਾਂ। ਸੋਹਣੀ ਨੇ ਅੱਖਾਂ ਚੁੱਕ ਕੇ ਵੇਖਿਆ। ਇੱਜ਼ਤ ਦੀ ਸਾਰੀ ਰੂਹ ਉਹਦੀਆਂ ਅੱਖਾਂ ਵਿੱਚ ਇਕੱਠੀ ਹੋਈ ਹੋਈ ਸੀ। ਦੱਸੋ, ਇੰਨਾ ਹੀ ਉਹਦੇ ਹੋਠਾਂ ਵਿੱਚੋਂ ਨਿਕਲ ਸਕਿਆ। ਕਿਹਦਾ ਪੁੱਤਰ ਅਤੇ ਕਿੱਥੋਂ ਦਾ ਰਹਿਣ ਵਾਲਾ ਤੂੰ ਸੁਣ ਹੀ ਲਿਆ, ਪਰ ਤੈਨੂੰ ਆਪਣਾ ਉਹ ਸਭ ਕੁਝ ਦੱਸਣਾ ਲੋਚਦਾ ਹਾਂ ਜੋ ਕਿਸੇ ਹੋਰ ਨੇ ਨਾ ਜਾਣਿਆ ਨਾ ਪੁੱਛਿਆ। ਅਤੇ ਇੱਜ਼ਤ ਸੋਹਣੀ ਦੇ ਮੂੰਹ ਉੱਤੇ ਆਪਣੀ ਇਸ ਖਾਹਿਸ਼ ਦਾ ਅਸਰ ਜਾਚਣ ਲਈ ਰੁਕ ਗਿਆ। ਸੋਹਣੀ ਉੱਤੇ ਕੋਈ ਜਾਦੂ ਹੁੰਦਾ ਜਾ ਰਿਹਾ ਸੀ। ਬੁੱਲਾਂ ਦਾ ਢਿੱਲਾ ਹੁੰਦਾ ਜਾਂਦਾ ਕੁੰਡਲ ਇੱਜ਼ਤ ਨੂੰ ਨਾ ਰੁਕਣ ਦੀ ਖਾਮੋਸ਼ ਪ੍ਰੇਰਨਾ ਕਰ ਰਿਹਾ ਸੀ। ਮੇਰੇ ਇਸ ਕਲਬੂਤ ਵਿੱਚ ਕੋਈ ਅਨੋਖੀ ਰੂਹ ਏ ਸੋਹਣੀਏ। ਕੰਬਦੀਆਂ ਉਂਗਲਾਂ ਨੂੰ ਸੁਰਾਹੀ ਦੁਆਲੇ ਠਹਿਰਾ ਕੇ ਇੱਜ਼ਤ ਨੇ ਫੇਰ ਸ਼ੁਰੂ ਕੀਤਾ। ਇਹਨੂੰ ਨਾ ਪਿਓ ਦੀ ਅਮੀਰੀ ਪਸੰਦ ਏ, ਨਾ ਉਹ ਸਭ ਕੁਝ ਜਿਹਦੇ ਪਿੱਛੇ ਜ਼ਿੰਦਗੀ ਵਿੱਚ ਇੰਨੀ ਦੌੜ ਭੱਜ ਹੋ ਰਹੀ ਹੈ। ਮੈਂ ਪੜ੍ਹਿਆ, ਮੈਂ ਤੀਰ ਚਲਾਏ, ਮੈਂ ਸ਼ਿਕਾਰ ਖੇਡਿਆ, ਮੈਂ ਘੋੜ ਸਵਾਰੀ ਕੀਤੀ, ਪਰ ਮੇਰਾ ਦਿਲ ਕਿਸੇ ਮੱਲਿਆ ਨਹੀਂ। ਕਿਸੇ ਨਿਰਾਲੇ ਹੁਸਨ ਦੀ ਖੋਹ ਮੇਰੀ ਬੇਕਰਾਰੀ ਏ। ਇਹ ਕੱਲ੍ਹ ਤੋਂ ਤੰਗ ਆ ਕੇ ਮੈਂ ਦੁਨੀਆ ਉੱਤੇ ਭਟਕਣ ਦੀ ਇਜਾਜ਼ਤ ਅੱਬਾ ਕੋਲੋਂ ਲਈ। ਤਕਦੀਰ ਮੈਨੂੰ ਤੇਰੇ ਦੇਸ਼ ਉਡਾ ਲਿਆਈ ਅਤੇ ਤੇਰੇ ਸ਼ਹਿਰ ਵਿੱਚ ਉਸ ਮੈਨੂੰ ਮੇਰੀ ਮੰਜ਼ਿਲ ਦਿਖਾ ਦਿੱਤੀ। ਜਦੋਂ ਦਾ ਤੈਨੂੰ ਵੇਖਿਆ ਮੇਰੀ ਸਾਰੀ ਭਟਕਣ ਮੁੱਕ ਗਈ ਏ। ਜਿਉਂ ਸਾਹ ਚੜ੍ਹੇ ਖਿਡਾਰੀ ਦਾ ਹੱਥ ਅਚਾਨਕ ਦਾਈ ਨੂੰ ਜਾ ਪੈਂਦਾ, ਹੁਣ ਜਿਵੇਂ ਤੂੰ ਚਾਹੇ ਉਹ ਮੇਰਾ ਅੱਗਾ ਹੋਵੇਗਾ। ਮਨ ਆਈ ਗੱਲ ਮੂੰਹੋਂ ਕੱਢ ਕੇ ਇੱਜ਼ਤ ਨੂੰ ਚੈਨ ਆ ਗਿਆ, ਪਰ ਸੋਹਣੀ ਦੇ ਬੁੱਲਾਂ ਉੱਤੇ ਗੱਲ ਆਵੇ ਰੁਕ ਜਾਵੇ ਅਤੇ ਉਹ ਇੱਜ਼ਤ ਦੇ ਮੂੰਹ ਵੱਲ ਵੇਖਦੀ ਰਹਿ ਜਾਵੇ। ਇੱਜ਼ਤ ਨੇ ਸੋਹਣੀ ਦੇ ਹੱਥ ਦੀ ਪਿੱਠ ਉੱਤੇ ਪੋਲੀ ਜੀ ਆਪਣਾ ਸਿੱਧਾ ਹੱਥ ਰੱਖ ਕੇ ਆਖਿਆ, ਸੋਹਣੀਏ ਹਰ ਤਰ੍ਹਾਂ ਦਾ ਜਵਾਬ ਦੇਣ ਲਈ ਤੂੰ ਆਜ਼ਾਦ ਹੈ,
मैं तेनू अपनी मंजिल दसी सी, तेरी मंजिल जे होर होवी तू मालक है, मेरी मंजिल का की पुछदे हो। जिदण दा तुसी मैनू तक गए हो मैनू जापदा अगे मैं किसी नू वेखे ही नहीं। ये कहिंदी सोहणे दीआं अखां फिर नीवियां हो गईआं, बुल मिटे गए ते हत्थां दी थिड़कण लुकाउण लई उसने चीज़ां एक पासों चुक दूजे पासे धरनियां शुरू कर दित्तियां। उहदी इह वाधू खेचल बचाउण लई इज्जत ने हथ फड़ लिया, सोहणी नू जापिया उहदे वर्गा मेहरबान मूँह उस कदे पहलां ख्यालिया ही नहीं सी। उंगलां ने कि पंछियां दी डार ते इज्जत ने दूजा हथ भी फड़ के दसे पंछी एक नाल ला लए। वो दसे दे दसे गुट गुट करते हर पोटे विचों सोहणी दा दिल धड़क रहा सी। एक एक पोटा चुम के इज्जत ने मलकड़े दोवें हथ छड़ दिते। पर तुसी परदेसी हो, सौदागर हो, अमीर हो, सोहणी ने हौका भरिया, फिर की होया, मंजिल उत्ते पहुँच पिया हाँ। तुसी जानदे नहीं मैं घुमियार दी धी हाँ, तुसी शहजादे हो, मेरा तुहाडे नाल विआह हो नहीं सकता। सोहणी हसरत दी मूरत सी, विआह मेरा मेरी मंजिल नहीं, तेथों कबूले जाना मेरी मंजिल है। इज्जत दे नक्शां उत्ते मुकम्मल चैन सी, पर अज मैं किसी दी धी हाँ, कल किसी दी वोटी बना दित्ती जावांगी। मेरा तुहानू कबूलना तुहाडा कुछ सवारन नहीं लगा। जिन्ना चिर मेरी सोहणी दे दिल विच कोई मेरा सानी नहीं उन्ना चिर साडा कुछ विगड़दा नहीं। इज्जत ने बहार आए इश्क दे हुलारे विच आख्या, मेरे दिल विच की सारी दुनिया उत्ते तुहाडा कोई सानी नहीं, पर तुहाडे नाल विआह मेरा होना नहीं, किसी होर नाल होणो मैं रोक नहीं सकना। तू बिल्कुल ना रोकी, तेनू पिया कोई अपनी आखे, जे तेरे सुपनिया विच मेरे सिवा कोई ना आवे तां मैं रज्जिया रहांगा। ओ मेरे सुपनिया दे माही, तेरे इन्हां बोलां तो जिंद घोल कमावां, पर एडी तेरी कुरबानी नूं मैं किवें कबूलां। सोहणी नूं अपनी एडी वड्डी फतेह दा सुरूर आ रिहा सी। सोहणीए पतंगे दी कादी कुरबानी, शमा दी मेहरबानी कि मौत चुणे नूं एक वारी रोशन बुल्लां दी शो बख्श दित्ती है। सच्चे आशक दी आजजी उहदे लहजे विच सी, जिंद मेरी सारी तेरी पर यह मैनू समझा दे इश्क साडा निवेगा कीकर। सोहणी दियां अखां विच कोई तौखला हंझू बनता जा रहा सी। इज्जत बेग ने अपनियां अखां खिड़ा के आख्या, कीकर साडा इश्क निवे, यह खेड सोहणीए तकदीर दी ए, सदीवी इश्क दा कौल तेरी मेरी खेड ए, दे कौल जे दे सकनी है। सोहणी ने उतां तकिया, अखां खुल्लियां, बुल खुल्ले, कलेजा तक तक करदा सी। पुत्तर सोहणीए बूरी कट्टी खुल गई हो, बड़ा सोहणा बादीए दा मूँह मेरे हत्थां विच पिया घूमदा ए, पुत्तर वेखी कुछ भन्ने ना। मैं जाना इज्जत दे मूँह विच ही सी कि सोहणी उड गई, चाल ढाल ते उहदी दौड़ विच जादू दा तूफान सी। बन्न दित्ती ए अब्बा, मुड़दी ने आख्या, चंगा कीता ई, जरूर अज मां नूं आखी कोई महीवाल छेती लब्भे। घमा कम चक उत्ते बादीआ चकराउंदा गया, क्यों सोहणीए तुहाडा महीवाल किधरे चला गया? इज्जत ने पुछया। घर गया सी, मुड़िया नहीं, चंगा भी नहीं सी, मां किसी होर दी ढूंढ विच है। चंगा मेरे फरिश्ते, हुण मैनू रुखसत दे, डेरा तोर के मैं तेरे कोल आया जानी, मैनू याद रखेगा सज्जना? इज्जत दे चोगे दी अमीरी ने एक शक जिहा सोहणी दियां अखां अगों लंघा दिता सी। कौल निरा याद रखण दा नहीं, तू मैं ते मैं तू हुण दा कौल है। सोहणीए मैनू उड़ीकी, खुदा हाफिज। इज्जत वेग तुले नूं सलाम ते चीज़ां वास्ते आदमी भेजण लई कहिंदा चला गया। सोहणी हुण उस दुनिया विच रहण लग पई जिहदे विच याद उत्ते अंग तड़कदा है ते सुत्ते सोमे अंदरों फुटदे हन। डेरा चला गया, उहदी सहेली दे भरा ने उहनूं दस्सिया, शहर वालिआं डेरे नूं बड़े आदर नाल तोरिआ सी ते अजे वी लोकी इज्जत वेग दे सखी सुभा दीआं गल्लां करदे ने। डेरे नूं गिआ एक हफ्ता, 10 दिन, 15 दिन भी लंघ गए। वह सोचती उहनूं उहदे लोकां ने आउण नहीं दित्ता होणा, आउण देंदा भी कौण है उहदे वर्गे शहजादे नूं। ते सोहणी दे पैरां हेठों जमीन हिल गई, फड़क फड़क पैंदे अंगां विच्चों साह सत उड गिआ। वह सवेरे ही अब्बा दे कम्म उत्ते चले जांदी,
ਘਰ ਉਹ ਆਪਣੇ ਸੁਪਨੇ ਵਿੱਚ ਗੁਣਵੰਦ ਨਹੀਂ ਸੀ ਰਹਿ ਸਕਦੀ। ਅੱਬਾ ਕੋਲ ਆਪਣੇ ਕੰਮ ਵਿੱਚ ਮਸਤ ਰਹਿੰਦੀ, ਉਹਦੇ ਲਈ ਮਿੱਟੀ ਨੂੰ ਮੁੱਕੀਆਂ ਦਿੰਦੀ, ਸੋਹਣੀ ਆਪਣੇ ਸੁਪਨਿਆਂ ਦੀ ਦੁਨੀਆ ਵਿੱਚ ਲੀਨ ਰਹਿ ਸਕਦੀ ਸੀ। ਇਸ ਤਰ੍ਹਾਂ ਮਿੱਟੀ ਦੀ ਪਰਾਤ ਵਿੱਚ ਮੁੱਕੀਆਂ ਦਿੰਦੀ। ਇੱਕ ਦਿਨ ਉਹ ਸੁਨਹਿਰੀ ਸੁਪਨੇ ਵੇਖ ਰਹੀ ਸੀ ਅਤੇ ਉਹਦੀਆਂ ਅੱਖਾਂ ਵਿਹੜੇ ਦੇ ਬੂਹੇ ਵੱਲ ਚੁੱਕੀਆਂ ਜਾਂਦੀਆਂ ਸਨ। ਇਹ ਵੇਲਾ ਗਾਹਕਾਂ ਦਾ ਨਹੀਂ ਸੀ, ਗਾਹਕ ਲੋਡੇ ਪੈਰ ਆਉਂਦੇ ਨੇ, ਪਰ ਤਾਂ ਵੀ ਬੁਖਾਰੇ ਦਾ ਸਰਦਾਰ ਤਾਂ ਦੋਵੇਂ ਵਾਰੀ ਇਸੇ ਵੇਲੇ ਹੀ ਆਇਆ ਸੀ, ਉਸ ਮਨ ਵਿੱਚ ਆਖਿਆ। ਇੱਕ ਪਰਛਾਵਾਂ ਉਸੇ ਵੇਲੇ ਬੂਹੇ ਵਿੱਚੋਂ ਪਿਆ। ਸੋਹਣੀ ਚੌਂਕ ਪਈ, ਭਲਾ ਜੇ ਇਸ ਪਰਛਾਵੇਂ ਦੀ ਬਦਲੀ ਵਿੱਚੋਂ ਅਚਾਨਕ ਉਹਦਾ ਚੰਨ ਚੜ੍ਹ ਪਏ। ਪਰ ਇਹ ਤਾਂ ਕੋਈ ਹੋਰ ਸੀ, ਇਹਦੇ ਗਲ ਨਾ ਚੋਗਾ ਨਾ ਇਹਦੇ ਸਿਰ ਅਮਾਮਾ ਸੀ। ਤੇੜ ਤਹਿਮਤ, ਗਲ ਕੁੜਤਾ, ਸਿਰ ਉੱਤੇ ਲਟਬੌਰੀ ਪੱਗ, ਕੋਈ ਇੱਥੋਂ ਦਾ ਮਨੁੱਖ ਸੀ। ਸੋਹਣੀ ਫੇਰ ਆਪਣੀ ਪਰਾਤ ਉੱਤੇ ਝੁੱਕ ਗਈ ਅਤੇ ਬਾਹਰੋਂ ਆਇਆ ਤੋਲੇ ਦੇ ਕੋਲ ਆ ਖਲੋਤਾ। ਮੈਂ ਸੁਣਿਆ ਉਸਤਾਦ ਜੀ ਤੁਹਾਨੂੰ ਮਹੀਵਾਲ ਦੀ ਲੋੜ ਸੀ, ਉਸ ਪੁੱਛਿਆ। ਵਾਹ ਵੀ ਵਾਹ, ਅੱਲਾ ਕਲਾਇਓ, ਕਮਾ ਕੰਮ ਕਮਾ ਕੰਮ, ਕੋਈ ਕੂਜਾ ਬਣ ਰਿਹਾ, ਵੇਖੀ ਸੋਹਣੀਏ ਜਿਹੜੇ ਫੁੱਲ ਮੈਂ ਇਹਦੇ ਉੱਤੇ ਚਿਤਰਾਂਗਾ, ਕਮਾ ਕੰਮ ਵਾਹ ਵਾਹ ਦਿਸਦਾ। ਦੱਸ ਇਹਨੂੰ ਇਹਦੀਆਂ ਆਪਣੀਆਂ ਲੋਈਆਂ ਕੁੰਡੀਆਂ ਅਤੇ ਪੰਜ ਕਲਿਆਣੀਆਂ, ਕਮਾ ਕੰਮ। ਕਿਹੜਾ ਤੇਰਾ ਪਿੰਡ ਹੈ? ਸੋਹਣੀ ਨੇ ਪਰਾਤੋਂ ਸਿਰ ਚੁੱਕੇ ਬਿਨਾਂ ਹੀ ਪੁੱਛਿਆ। ਬੀਬੀ ਬੜਾ ਦੂਰ ਹੈ, ਉਸ ਆਖਿਆ। ਆਵਾਜ਼ ਉਹਦੇ ਕੱਪੜਿਆਂ ਨਾਲੋਂ ਕੁਝ ਵੱਖਰੀ ਜਾਪੀ ਅਤੇ ਸੋਹਣੀ ਨੇ ਸਿਰ ਚੁੱਕਿਆ। ਮਈਆਂ ਚੋ ਲੈਣਾ ਹੈ, ਕਦੇ ਸਾਡੇ ਕੋਲ ਮਾਲ ਹੁੰਦਾ ਸੀ, ਮੈਂ ਸ਼ੌਕੀਆ ਲਵੇਰੀਆਂ ਥੱਲੇ ਜਾ ਬਹਿੰਦਾ ਸਾਂ, ਸ਼ਿਕਾਇਤ ਕੋਈ ਹੋਣ ਨਹੀਂ ਦਿਆਂਗਾ, ਇੰਨਾ ਜੁੰਮਾ ਲੈਂਦਾ, ਉਸਨੇ ਆਪਣੇ ਉੱਤੇ ਨਰਾਲੇ ਭਰੋਸੇ ਨਾਲ ਆਖਿਆ ਅਤੇ ਸੋਹਣੀ ਉਹਦੇ ਮੂੰਹ ਵੱਲ ਤੱਕਣ ਲੱਗ ਪਈ। ਅਤੇ ਫੇਰ ਤੁਹਾਡੇ ਮਾਲ ਨੂੰ ਕੀ ਹੋ ਗਿਆ, ਤੂੰ ਚਾਕ ਬਣਨ ਆ ਗਿਆ? ਸੋਹਣੀ ਦੀ ਉਹਦੇ ਵਿੱਚ ਦਿਲਚਸਪੀ ਵੱਧਦੀ ਜਾ ਰਹੀ ਸੀ। ਮੈਨੂੰ ਮੇਰੇ ਘਰ ਨੇ ਚੱਲਿਆ ਨਹੀਂ, ਤਕਦੀਰ ਅਜਮਾਉਣ ਲਈ ਮੈਂ ਘਰੋਂ ਨਿਕਲ ਆਇਆ, ਤਲਬ ਦਾ ਵੀ ਕੋਈ ਖਿਆਲ ਨਹੀਂ, ਇਕੱਲਾ ਘਰ ਹਾਂ, ਰੋਟੀ ਕੱਪੜੇ 'ਤੇ। ਜੋ ਕਹਿਣਾ ਚਾਹੁੰਦਾ ਸੀ ਉਹਦੇ ਲਈ ਉਹਨੂੰ ਲਫ਼ਜ਼ ਨਾ ਔੜਿਆ। ਰੋਟੀ ਕੱਪੜਾ ਅਤੇ ਹੋਰ ਕੀ? ਸੋਹਣੀ ਨੇ ਦੁਹਰਾਇਆ। ਹੋਰ ਕੁਝ ਨਹੀਂ, ਥੋੜ੍ਹਾ ਜਿਹਾ ਆਦਰ ਦੇ ਛੱਡਣਾ, ਉਸਨੇ ਮਾਸਾ ਜਿਹਾ ਮੁਸਕਰਾ ਕੇ ਆਖਿਆ। ਸਿਰ ਤੋਂ ਪੈਰਾਂ ਤੱਕ ਸੋਹਣੀ ਉਹਨੂੰ ਘੋਖਣ ਲੱਗ ਪਈ। ਚੰਗਾ ਚੱਲ ਮੇਰੇ ਨਾਲ, ਮੈਂ ਤੈਨੂੰ ਮਾਲ ਦੀ ਸੌਂਪਣਾ ਕਰਾਵਾਂ। ਹਵੇਲੀ ਵਿੱਚ ਪਹੁੰਚ ਕੇ ਸੋਹਣੀ ਨੇ ਫੇਰ ਇੱਕ ਵਾਰੀ ਨੀਝ ਲਾ ਕੇ ਵੇਖਿਆ। ਆਹ ਬੋਲੀ, ਆਹ ਲੋਈ, ਆਹ ਕੁੰਡੀ ਅਤੇ ਆਹ ਮੇਰੀ ਪੰਜ ਕਲਿਆਣੀ। ਸੋਹਣੀ ਨੇ ਵੇਖਿਆ ਹੁਣ ਉਹ ਦੋਵੇਂ ਅੱਬਾ ਦੀ ਨਜ਼ਰ ਤੋਂ ਓਹਲੇ ਸਨ ਅਤੇ ਉਸਨੇ ਚਾਕ ਦੀ ਕਮਰ ਦੁਆਲੇ ਬਾਹਾਂ ਪਾ ਦਿੱਤੀਆਂ। ਉਹਦੀਆਂ ਅੱਖਾਂ ਵਿੱਚ ਹੰਝੂ ਡਲਕ ਰਹੇ ਸਨ। ਉਹ ਮੇਰੇ ਸੁਪਨਿਆਂ ਦੀ ਮਾਹੀ, ਇਹ ਵੇਸ ਤੂੰ ਕੀ ਕਰ ਆਇਓ? ਹੋਰ ਕਿਸੇ ਵੇਸ ਵਿੱਚ ਮੈਨੂੰ ਆਪਣੇ ਫਰਿਸ਼ਤੇ ਦੀ ਨਜ਼ਦੀਕੀ ਨਹੀਂ ਸੀ ਮਿਲ ਸਕਦੀ? ਉਹਦੀ ਗੜ ਧੜਕਦੀ ਧੌਣ ਉੱਤੇ ਇਸ ਤਰ੍ਹਾਂ ਇੱਜ਼ਤ ਨੇ ਹੱਥ ਫੇਰ ਕੇ ਆਖਿਆ ਕਿ ਸੋਹਣੀ ਦੀ ਡੁਸਕਣੀ ਡੂੰਘੇ ਅਮਨ ਵਿੱਚ ਬਦਲ ਗਈ। ਪਰ ਇਹ ਮਨਜ਼ੂਰ ਮੈਂ ਕੀਕਰ ਕਰ ਲਾਂ ਕਿ ਮੇਰਾ ਸ਼ਹਿਜ਼ਾਦਾ ਮਹੀਵਾਲ ਹੋ ਜਾਏ? ਮੇਰੀ ਭੋਲੀ ਮਲਕਾ, ਤੇਰੇ ਮਹੀਵਾਲ ਦੀ ਸ਼ਹਿਜ਼ਾਦੇ ਵੀ ਈਰਖਾ ਕਰਨਗੇ, ਅਤੇ ਤੂੰ ਆਪਣੇ ਲੋਕਾਂ ਨੂੰ ਛੱਡ ਕੇ ਕੀਕਰ ਚਲਾ ਆਇਓ? ਸੋਹਣੀ ਨੇ ਸਿੱਧੀ ਹੋ ਕੇ ਪੱਲਾ ਸਾਂਭਦਿਆਂ ਆਖਿਆ। ਸਵਾਦਤ ਮੇਰਾ ਸਰਬਰਾਹ ਹੀ ਨਹੀਂ, ਮੇਰਾ ਦੋਸਤ ਅਤੇ ਬੇਨਜ਼ੀਰ ਸਮਝ ਦਾ ਮਾਲਕ ਹੈ। ਉਹਨੂੰ ਮੈਂ ਆਪਣੇ ਦਿਲ ਦਾ ਸਾਰਾ ਹਾਲ ਦੱਸ ਕੇ ਆਖਿਆ ਕਿ ਜੇ ਉਹ ਮੇਰੀ ਜ਼ਿੰਦਗੀ ਚਾਹੁੰਦਾ ਏ ਤਾਂ ਡੇਰੇ ਨੂੰ ਲੈ ਜਾਏ ਅਤੇ ਮੈਨੂੰ ਮੇਰੇ ਪ੍ਰਾਣਾ ਕੋਲ ਛੱਡ ਜਾਏ, ਅਤੇ ਜੇਕਰ ਉਹਦੀ ਸਮਝ ਵਿੱਚ ਆਵੇ ਮੇਰੇ ਅੱਬਾ ਨੂੰ ਖਬਰ ਸੁਣਾ ਦੇਵੇ। ਅਤੇ ਇਹ ਚੰਨ ਕਿਸੇ ਮਾਂ ਦਾ ਇੱਥੇ ਛੱਡਣਾ ਉਹ ਕੀਕਰ ਮੰਨ ਗਿਆ? ਸੋਹਣੀ ਨੂੰ ਆਪਣੇ ਸਵਰਗ ਦਾ ਇਤਬਾਰ ਨਹੀਂ ਸੀ ਆ ਰਿਹਾ। ਉਹ ਸਿਆਣਾ ਬੜਾ ਏ, ਸਮਝ ਗਿਆ ਏ ਕਿ ਚੰਨ ਭਾਵੇਂ ਮੈਂ ਕਿਸੇ ਦਾ ਹੋਵਾਂ, ਚਾਨਣ ਮੈਨੂੰ ਆਪਣੇ ਸੂਰਜ ਕੋਲੋਂ ਹੀ ਮਿਲ ਸਕਦਾ ਏ। ਅਤੇ ਉਹਨੂੰ ਮੈਂ ਦੱਸ ਦਿੱਤਾ ਕਿ ਉਮਰ ਦੇ ਬਾਕੀ ਦਿਨ ਮੈਂ ਆਪਣੇ ਸੂਰਜ ਦੀਆਂ ਕਿਰਨਾਂ ਹੇਠ ਚੰਮ ਚੰਮ ਕੇ ਜਿਉਣਾ ਚਾਹੁੰਦਾ ਹਾਂ। ਅਤੇ ਉਸਨੇ ਸੋਹਣੀ ਦੇ ਪਿਆਰ ਮਸਤੀ ਵਿੱਚ ਖੁੱਲ੍ਹੇ ਬੁੱਲਾਂ ਨੂੰ ਆਪਣੇ ਦੋ ਪੋਟਿਆਂ ਨਾਲ ਮੀਟ ਕੇ ਉਹਨਾਂ ਉੱਤੇ ਇਹੋ ਜਿਹੀ ਚੁਟਕੀ ਭਰੀ ਕਿ ਅੱਖਾਂ ਵੀ ਮੀਟੀਆਂ ਗਈਆਂ। ਉਹ ਤੇ ਹੁਣ ਜੇ ਤੈਨੂੰ ਕੋਈ ਲੈਣ ਆ ਜਾਵੇ? ਸੋਹਣੀ ਨੇ ਆਪਣੇ ਸਵਰਗ ਨੂੰ ਘੁੱਟ ਘੁੱਟ ਕੇ ਫੜਨ ਦੀ ਤੜਫਣੀ ਨਾਲ ਆਖਿਆ। ਉਹ ਚਲੇ ਗਏ ਸੋਹਣੀਏ, ਮੈਂ ਉਹਨਾਂ ਦੇ ਇੱਜ਼ਤ ਦੇ ਕੱਪੜੇ ਵੀ ਉਹਨਾਂ ਨੂੰ ਦੇ ਦਿੱਤੇ, ਇਹਨਾਂ ਕੱਪੜਿਆਂ ਵਾਲਾ ਤੇਰਾ ਮਹੀਵਾਲ ਉਹਨਾਂ ਨੂੰ ਦਰਕਾਰ ਨਹੀਂ। ਬੁੱਲਾਂ ਤੱਕ ਆਈ ਚੀਕ ਰੋਕਣ ਸਦਕਾ ਸੋਹਣੀ ਨੇ ਫੇਰ ਆਪਣੀਆਂ ਬਾਹਾਂ
ਇੱਜ਼ਤ ਦੇ ਗਲ ਪਾ ਦਿੱਤੀਆਂ ਅਤੇ ਮੂੰਹ ਨਾਲ ਉਹਦੀ ਹਿੱਕ ਚੁੰਮ ਕੇ ਬੋਲੀ ਅਤੇ ਇਹ ਮਹੀਵਾਲ ਹੁਣ ਮੇਰੀ ਦੁਨੀਆ ਹੋਵੇਗਾ। ਅੱਬਾ ਕੋਲ ਆ ਕੇ ਸੋਹਣੀ ਆਖਣ ਲੱਗੀ, ਕੰਮ ਭਾਵੇਂ ਕਿਤੇ ਕੀਤਾ ਨਹੀਂ ਸੂ, ਬੰਦਾ ਚੰਗਾ ਜਾਪਦਾ, ਅੱਬਾ ਛੇਤੀ ਸਿੱਖਣ ਵਾਲਾ ਹੈ। ਬੰਦਾ ਚੰਗਾ ਚਾਹੀਦਾ ਪੁੱਤਰਾ, ਕਮਾ ਕੰਮ ਜਾਂ ਮਾਂ ਕੋਲ ਲੈ ਜਾ ਸੂ, ਪਰ ਪਹਿਲਾਂ ਵੇਖ ਜਾਈਂ ਕਿਹੋ ਜਿਹਾ ਮੇਰਾ ਵਧੀਆ ਕੂਜਾ ਬਣਿਆ ਹੈ। ਤੁਰਲੇ ਉਸਤਾਦ ਦੀ ਧੀ ਨੂੰ ਲੋਕ ਸੋਹਣੀ ਆਖਦੇ ਸਨ, ਪਰ ਅਜੇ ਤੱਕ ਇੱਕ ਸੱਖਣੇ ਸੋਹਣੇ ਫਾਨੂਸ ਵਰਗੀ ਉਹ ਸੋਹਣੀ ਸੀ। ਹੁਣ ਕੁਝ ਦਿਨਾਂ ਤੋਂ ਇਸ ਫਾਨੂਸ ਵਿੱਚ ਕੋਈ ਜੋਤ ਮਗ ਪਈ। ਵੇਖਣ ਵਾਲੇ ਚਕਰਾ ਜਾਂਦੇ, ਅੰਗ ਢੰਗ ਰੰਗ ਸਭੋ ਦਿਨੋ ਦਿਨ ਵੱਟਦੇ ਜਾ ਰਹੇ ਸਨ। ਤੁਲੇ ਦੀ ਦੁਕਾਨ ਉੱਤੇ ਗਾਹਕੀ ਵੱਧ ਗਈ, ਉਹਦੀ ਖੁਸ਼ਹਾਲੀ ਵੱਧ ਗਈ। ਸੋਹਣੀ ਉਹਦੇ ਘਰ ਦੀ ਬਰਕਤ ਸੀ। ਸੋਹਣੀ ਦੇ ਹੁਸਨ ਦਾ ਗੋਗਾ ਸਾਰੇ ਸ਼ਹਿਰ ਵਿੱਚ ਮੱਚ ਗਿਆ। ਸਾਊ ਸਿੱਧਾ ਮਹੀਵਾਲ ਹੀ ਉਹਦੀ ਦੁਨੀਆ ਵਿੱਚ ਨਵਾਂ ਦਾਖਲਾ ਸੀ, ਪਰ ਇਹ ਮਹੀਵਾਲ ਕੋਈ ਡੂੰਘਾ ਚਸ਼ਮਾ ਸੀ। ਸਾਰਾ ਦਿਨ ਉਹ ਮਈਆਂ ਚਾਰਦਾ, ਹਰ ਕਿਸੇ ਨਾਲ ਚੰਗਾ ਰਹਿੰਦਾ, ਕੋਈ ਉਹਦੇ ਭੇਤ ਦੀ ਭਾਫ ਵੀ ਸੁੰਘ ਨਾ ਸਕਿਆ। ਸੋਹਣੀ ਦੇ ਮਾਪੇ ਵੀ ਆਪਣੇ ਮਹੀਵਾਲ ਉੱਤੇ ਖੁਸ਼ ਸਨ। ਉਹ ਘਰ ਦਾ ਬੰਦਾ, ਹਰ ਕਿਸੇ ਦਾ ਖੈਰ ਖਾ, ਸ਼ੋਖੀ ਨਹੀਂ, ਸ਼ਿਕਾਇਤ ਨਹੀਂ। ਸਿਰਫ ਇੱਕ ਵਾਰੀ ਸਵੇਰ ਵੇਲੇ ਸੋਹਣੀ ਧਾਰ ਚਵਾਉਣ ਜਾਂਦੀ, ਸ਼ਾਮੀ ਉਹਦੀ ਮਾਂ ਜਾਂਦੀ। 100 ਤਾੜਾਂ ਵੀ ਮਹੀਵਾਲ ਦਾ ਇੱਕ ਨੁਕਸ ਨਾ ਤਾੜ ਸਕੀਆਂ। ਸੋਹਣੀ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਉਹਨੂੰ ਸਾਰੇ ਦਿਨ ਲਈ ਭਰ ਜਾਂਦੀ, ਮੁਸਕਰਾ ਜਾਂਦੀ, ਸੂਰਜੀ ਮੁਖੜਾ ਝਲਕਾ ਜਾਂਦੀ ਅਤੇ ਕਦੇ ਕਦੇ ਦੁੱਧ ਚੋਂਦੇ ਦੇ ਗਲ ਵਿੱਚ ਪਿੱਛੋਂ ਬਾਹਾਂ ਪਾ ਦਿੰਦੀ, ਸੋਹਣੀਏ ਸੋਹਣੀਏ ਦੋਣੀ ਡਿੱਗ ਪੈ ਗਈ। ਉਹ ਲੱਤਾਂ ਵਿੱਚ ਦੋਣੀ ਘੁੱਟ ਕੇ ਆਖਦਾ, ਕਹਿ ਦਿਆਂਗੀ ਕੱਟੀ ਚੁੰਘ ਗਈ, ਅਤੇ ਤਲੀਆਂ ਨਾਲ ਉਹਦੀਆਂ ਅੱਖਾਂ ਮੀਚ ਲੈਂਦੀ। ਦੋਣੀ ਪੱਟਾਂ ਵਿੱਚੋਂ ਕੱਢ ਉਹ ਉਹਦਾ ਸਿਰ ਹੱਥਾਂ ਵਿੱਚ ਫੜ ਲੈਂਦਾ ਅਤੇ ਕਿੰਨਾ ਕਿੰਨਾ ਚਿਰ ਉਹਦੀਆਂ ਅੱਖਾਂ ਵਿੱਚ ਵੇਖਦਾ ਰਹਿੰਦਾ। ਉਹ ਅੱਖਾਂ ਨਾ ਚਮਕਦੀ, ਮਤੇ ਇੱਕ ਛਿਣ ਲਈ ਵੀ ਉਹਦਾ ਅਕਸ ਅੱਖੀਆਂ ਵਿੱਚ ਪੈਣੋਂ ਨਾ ਹਟ ਜਾਏ। ਤੇਰੀਆਂ ਅੱਖਾਂ ਨੇ ਕਿ ਵਹਿਸ਼ਤ ਦੇ ਬੂਹੇ, ਸਵੇਰੇ ਤੂੰ ਮੈਨੂੰ ਇਸ ਵਹਿਸ਼ਤ ਵਿੱਚ ਦਾਖਲ ਕਰਾ ਜਾਂਦੀ ਹੈ, ਸਾਰਾ ਦਿਨ ਮੇਰਾ ਸਰਸ਼ਾਰ ਰਹਿੰਦਾ। ਭਾਵੇਂ ਸੋਹਣੀ ਦੇ ਇਸ਼ਕ ਚਸ਼ਮੇ ਦੀ ਸਮਝ ਕਿਸੇ ਨੂੰ ਆਈ ਨਾ, ਤਾਂ ਵੀ ਇੱਕੋ ਸਾਲ ਦੇ ਅੰਦਰ ਗੁਜਰਾਤ ਸ਼ਹਿਰ ਦੇ ਲਾਗੇ ਤਰਥੱਲੀ ਮੱਚ ਗਈ। ਜੇਕਰ ਕੋਈ ਸੁੱਤਾ ਜਵਾਲਾਮੁਖੀ ਜਾਗ ਪਿਆ ਹੁੰਦਾ ਹੈ। ਤੁਲੇ ਨੂੰ ਦੁਕਾਨ ਤੋਂ ਸੋਹਣੀ ਹਟਾਉਣੀ ਪੈ ਗਈ। ਉਹਨੂੰ ਵੇਖ ਕੇ ਕਈਆਂ ਦੇ ਪੈਰ ਥਿੜਕ ਜਾਂਦੇ। ਸਾਕ ਮੰਗਣ ਵਾਲਿਆਂ ਵੀ ਤੁਲੇ ਦੇ ਘਰ ਦੀਆਂ ਦਲੀਜ਼ਾਂ ਕਸਾ ਦਿੱਤੀਆਂ। ਸੋਹਣੀ ਦੀ ਮਾਂ ਨੇ ਤੁਲੇ ਨਾਲ ਸਲਾਹ ਕੀਤੀ, ਜੀ ਨਹੀਂ ਕਰਦਾ ਇਹ ਰਾਣੀ ਧੀ ਘਰੋਂ ਜਾਏ, ਪਰ ਓੜਕ ਧੀਆਂ ਬਗਾਨੇ ਘਰ ਹੀ ਜਾਣਾ, ਇਹਦੇ ਵਾਜੋਂ ਘਰ ਸਾਡਾ ਹਨੇਰਾ ਹੋ ਜਾਏਗਾ। ਹਨੇਰਾ ਤਾਂ ਹੋ ਹੀ ਜਾਣਾ, ਪਰ ਲੋਕਾਂ ਵੀ ਕੋਈ ਘੱਟ ਹਨੇਰ ਨਹੀਂ ਲਿਆਂਦਾ। ਤੁਲੇ ਦੇ ਸ਼ਰੀਕਾਂ ਨੇ ਵੀ ਸੋਹਣੀ ਦਾ ਵਿਆਹ ਛੇਤੀ ਕਰ ਦੇਣ ਦੀ ਸਲਾਹ ਦਿੱਤੀ। ਇੱਕ ਚੰਗੇ ਸਰਦੇ ਬਣਦੇ ਘਰ ਦੇ ਗੱਭਰੂ ਨਾਲ ਮੰਗਣੀ ਕਰ ਦਿੱਤੀ, ਵਿਆਹ ਸੁਧਾ ਦਿੱਤਾ। ਜੰਝ ਸ਼ਹਿਰ ਵਿੱਚੋਂ ਹੀ ਚੜ੍ਹਨੀ ਸੀ। ਜਦ ਇਹ ਮੁਸੀਬਤ ਸਿਰ ਆ ਹੀ ਟੁੱਕੀ ਤਾਂ ਸੋਹਣੀ ਨੇ ਮਹੀਵਾਲ ਨੂੰ ਤਰਲਾ ਕੀਤਾ ਕਿ ਉਹ ਉਹਨੂੰ ਨਸਾ ਕੇ ਕਿਤੇ ਲੈ ਜਾਏ। ਸਹੁਰੇ ਘਰ ਜਾ ਕੇ ਕੀ ਪਤਾ ਉਹਦੇ ਨਾਲ ਕੀ ਗੁਜ਼ਰੇਗੀ। ਮਹੀਵਾਲ ਉਹਦਾ ਤਾਂ ਉਹਦੇ ਕੋਲੋਂ ਜ਼ਰੂਰ ਖੁੱਸ ਜਾਏਗਾ ਅਤੇ ਉਹਦੀ ਦੁਨੀਆ ਉੱਤੇ ਸੂਰਜ ਸਦਾ ਲਈ ਡੁੱਬ ਜਾਏਗਾ। ਨਹੀਂ ਸੋਹਣੀਏ, ਮਹੀਵਾਲ ਨੇ ਸਮਝਾਇਆ, ਤੇਰੇ ਮਹੀਵਾਲ ਦੀ ਕੋਈ ਠਾਰ ਨਹੀਂ, ਇੱਥੇ ਇਹਦਾ ਕੋਈ ਸਾਕ ਅੰਗ ਨਹੀਂ, ਏਡੀ ਵੱਡੀ ਦੌਲਤ ਮਹਿਫੂਜ਼ ਨਹੀਂ ਕਰ ਸਕੇਗਾ। ਫਿਰ ਮਹੀਵਾਲਾ, ਤੂੰ ਬੜਾ ਇਲਮ ਵਾਲਾ ਹੈ, ਕਰ ਕੋਈ ਜਾਦੂ, ਮੈਨੂੰ ਕੁੜੀਓਂ ਮਹੀ ਬਣਾ ਲੈ ਅਤੇ ਆਪਣੇ ਵਗ ਨਾਲ ਹਿੱਕ ਲਚੱਲ। ਸੋਹਣੀ ਦੀਆਂ ਅੱਖਾਂ ਵਿੱਚ ਬੇਬਸੀ ਦੀ ਅੱਤ ਸੀ। ਮਹੀਵਾਲ ਨੇ ਉਹਨੂੰ ਗਲ ਨਾਲ ਲਾ ਲਿਆ। ਉਹਦੀ ਗਲ ਲੱਗਣੀ ਵਿੱਚ ਇੱਕ ਅਮਨ ਸੀ ਅਤੇ ਮਹੀਵਾਲ ਨੇ ਦਿਲਾਸਾ ਦਿੱਤਾ, ਸੋਹਣੀਏ ਇਸ਼ਕ ਦੇ ਫੈਜ਼ ਉੱਤੇ ਭਰੋਸਾ ਰੱਖ, ਕਿਸੇ ਗੱਲ ਤੋਂ ਨਾ ਘਬਰਾ, ਤੇਰੇ ਸੁਪਨਿਆਂ ਦਾ ਮਾਹੀ ਤੈਨੂੰ ਮਿਲਣ ਦੀ ਸਬੀਲ ਆਪ ਢੂੰਡ ਲਏਗਾ। ਮੇਰਾ ਦਿਲ ਆਉਂਦਾ, ਪੀਂਗ ਸਾਡੀ ਫੇਰ ਭਾਵੇਂ ਟੋਟੀ ਪਵੇ, ਇੱਕ ਵਾਰੀ ਅਸਮਾਨ ਅਸਾਂ ਛੋਹ ਲੈਣਾ ਏ। ਮੁਬਾਰਕ ਹੋਵੇ ਤੇਰੀ ਜ਼ੁਬਾਨ ਮਹੀਵਾਲਾ, ਪਰ ਕੱਲ੍ਹ ਮੈਨੂੰ ਲੈ ਜਾਣਗੇ, ਕਿਸੇ ਭਿਣਖ ਤੱਕ ਮੇਰੀ ਤੈਨੂੰ ਨਹੀਂ ਪੈਣ ਦੇਣੀ। ਮੈਂ ਫੇਰ ਆਉਂਦੀ ਹਾਂ, ਅੱਜ ਕੋਈ ਹੀਲਾ ਕਰ ਲੈ। ਅਤੇ ਛਮ ਛਮ ਉਹਦੇ ਹੰਝੂ ਵਗ ਪਏ। ਮੇਰੀ ਸੋਹਣੀਏ, ਮਹੀਵਾਲ ਨੇ ਉਹਨੂੰ ਗੜਨਾ ਲਾ ਲਿਆ, ਤੂੰ ਸਮਝ ਤੂੰ ਸਦਾ ਇਸ ਹਿੱਕ ਵਿੱਚ ਰਹੇਂਗੀ, ਇਹ ਵਿਆਹ ਵੀ
तेनू मेथों नखेड़ नहीं सकेगा। तू मेरा बुत है, मैं तेरी रूह हाँ। असी इकट्ठे जीवन मरन लई बने हाँ। मंजिल तेरी मेरी एक है। दूजे दिन सोने की डोली तोरन लई शरीका इकट्ठा होया होया सी। सखियां सहेलियां चाचियां ताइयां दे गल लग सोनी चीका मारी सी कि महिवाल उहदी प्यारी पंज कल्याणी नूं नुआ धुआ के सिंग चोपड़ के लै आया। डिड्या के सोनी जो फिसी चिड़ियां जनौर भी लोग आखण महसूसे गए। मही दे मत्थे दे चन्न नाल गल्लां ला के सोनी ने कोई कई कीरने कीते। महिवाल दियां अखां भी सुक्कियां ना रह सकियां। बीबीए दी सांभ दा फिक्र ना करी, सोनी ने रुनियां अखां नाल महिवाल नूं तकिया। रोंदे हुसन विच भी की जादू ए खुदाया, महिवाल ने मूँह विच आख्या ते सोनी लई दुआ कीती। सोनी चली गई, सोनी दे निशाना नाल महिवाल अपना दिल परचौंदा रहा। कदे तुले कोल जा पैंदा, कदे सोनी वाली परात विच मिट्टी गौण लग पैंदा, मज्जां दी सांभ संभाल करदा। दो महीनियां विच सोनी दी माँ भी उदास हो गई। सुचज्जे घर विच सोनी दी बड़ी वड्डी थां सी, घर खाली जापे ते माँ ने एक वड्डी सारी बिद तैयार करके महिवाल नूं उहदे सहुरे लैण भेज दिता। कुड़मां दे लागी दा सोनी दे सहुरिआं ने बड़ा आदर माण कीता। सोनी ने भी सब दी सुख सांद पुछी ते घड़ी वेली लभ के उस अपनी वेदना कह सुनाई। माही बेआब वांग जिंद तेरी सोनी दी पई फड़कदी ए, आ बचा लै जे बचा सकना है, हारी हुट्टी रूह परवाज ना कर जाए किते। महिवाल ने गंभीर होकर जवाब दिता, ना घबरा मेरी जिंदे राणी है, ये दो महीने मैं सोचा सोचद्या ते तेरे घर विच तेरे हत्थां पैरां दे चित्रां नूं चुम्मदिया लंघाए ने। हुण फैसले दा चानण मेरे दिमाग विच लिशक पिया है। अज नवा चन्न चढ़िया है, अगला चन्न चढ़न तो पहला मेरा चन्न मेरी हिक उत्ते चमक रहा होवेगा। सोनी दी सस ने सोनी दी माँ कोल हथ जोड़ सुनेहा भेजिया कि उन्हां दा चा अजे लत्था नहीं, अंजाणे भाबी वेख वेख रजदे नहीं, साडी भुख भी अजे मठी नहीं हुई, आउंदे रोज़ियां बाद असीं आप सोनी नूं मिला लियावांगे। सोनी कोलों मुड़न दे 70 दिन बाद महिवाल ने सोनी दी माँ नूं आख्या, बीबी बिना जी नहीं लगदा, तुसी मेरी चंगी माँ हो, जे कोई होर चाक लभ लो। पुत्रा मैं भी जीवनी हाँ, रहनी हाँ, खानी हाँ, ढिड दियाँ आंदरां तोड़ बिछोड़ के, हौली हौली तेरा दिल लग जाएगा होर 2 महीनियां नूं। आंदा सह वो आप आके मिला के ले जाणगे, माँ ने तरला किया, पर महिवाल दा इरादा पक चुका सी। उहदे ना मन्नण उत्ते दूजा चाक आ गया, कित्थे जाएगा मेरी सोहणी दिया महिवाला। माँ ने सारे समय की तनखाह अते कपड़ियां दा जोड़ा देंदिया आख्या। जोर देण उत्ते सिर्फ 10 रुपये महिवाल ने लए। नहीं माँ, मैनू अजे लोड़ नहीं, अपने कोल ही पई रहण दिओ, मैं एक औलिया नूं जाणदा हाँ, उहदे कोल मेरे दिल नूं तस्कीन आउंदी ए, उहदी खिदमत करांगा। 7 दिन ही महिवाल नूं गिआं गुजरे कि दरियाओं पार पीर दे मज़ार उत्ते किसी पोते फकीर दे आ बहण दी धुम पै गई। इलम ते अमल दा कोट गाउंदा ए कि रब आप सुण आ बहिंदा ए, घड़ा बजाउंदा ए कि शुद्ध बुद्ध पिला दिंदा ए, आखरां दा जलाल ए इस फकीर दे गोरे निशो मूँह उत्ते। होर 7 दिन गुजरे कि गुजरात शहर दे लोग परे लै के पार पहुँचे ते एक हफ्ते लई फकीर नूं अपने शहर लियाउण लई उन्हां ने परलियां नूं मना लिया। जिस बाग दे विच बुखारे दा डेरा उतरिया सी उत्थे ही फकीर दा उतारा कीता गया, डौंडी पटा दित्ती गई, हुम हुमा के लोग ज़ियारत लई आए। अरबी ते फारसी दे आलम दे मूहों अल्लाह पाक दे कलाम विच अजब सरूर सी। तुले ने तो एक आदम कद फूलदान छोया होया सी, पर उहदी वोटी दीदार लई गई शहर दा दूजा सिरा। पर सोनी दे सहुरिआं दा घर उसी पासे सी। सोनी भी अपनी सस नाल आई, मामा धीआं गल लग के रोईआं। सोनी दा रंग पीड़ा होया होया सी। सस ते मां
ਦੋਹਾਂ ਨੇ ਸੋਹਣੀ ਉੱਤੇ ਫਕੀਰ ਦੀ ਨਜ਼ਰ ਮੰਗੀ। ਫਕੀਰ ਦੀਆਂ ਅੱਖਾਂ ਵੇਖਦਿਆਂ ਹੀ ਸੋਹਣੀ ਦੇ ਮੂੰਹ ਉੱਤੇ ਇੱਕ ਛਿਣ ਲਈ ਕੋਈ ਲਾਲ ਭਾ ਫਿਰ ਗਈ। ਫਕੀਰ ਨੇ ਪਿਆਲਾ ਪਾਣੀ ਦਾ ਮੰਗਿਆ। ਸੱਸ ਉੱਠ ਕੇ ਲੈਣ ਗਈ। ਫਕੀਰ ਨੇ ਸੋਹਣੀ ਦੀ ਨਫਸ ਵੇਖੀ ਅਤੇ ਇੱਕ ਕਾਗਜ਼ ਦਾ ਤਵੀਤ ਉਹਦੀ ਮੁੱਠ ਵਿੱਚ ਘੁੱਟ ਦਿੱਤਾ। ਪਾਣੀ ਆ ਗਿਆ। ਦੁਆ ਪੜ੍ਹ ਕੇ ਫਕੀਰ ਨੇ ਸੋਹਣੀ ਨੂੰ ਪਿਲਾ ਦਿੱਤਾ। ਅੱਲਾ ਮਿਹਰ ਕਰੇਗਾ। ਸੋਹਣੀ ਘਰ ਆਈ। ਉਹਦੀਆਂ ਬਾਹਾਂ ਖੰਭ ਬਣ ਗਈਆਂ ਸਨ। ਜਿਹੜੇ ਕੰਮ ਉਹ ਅਗਾਂਹ ਪਾ ਛੱਡਦੀ ਸੀ ਉਹ ਸਾਰੇ ਅੱਜ ਉਸ ਮੁਕਾ ਲਏ। ਦੋਤਈਆਂ ਧੋ ਕੱਢੀਆਂ, ਰਸੋਈ ਪੋਚ ਦਿੱਤੀ, ਚੁੱਲ੍ਹੇ ਨੂੰ ਬੜੇ ਸੋਹਣੇ ਮੁੰਨੇ ਉਸਨੇ ਬੰਨ ਦਿੱਤੇ ਅਤੇ ਦੁਪਹਿਰੀ ਵੇਲਾ ਕੱਢ ਕੇ ਉਸ ਤਵੀਤ ਖੋਲ੍ਹਿਆ। ਪੜ੍ਹਦਿਆਂ ਜਿਉਂ ਉਹ ਸੱਤਵੇਂ ਅਸਮਾਨ ਵਿੱਚ ਉੱਡ ਰਹੀ ਸੀ। ਮੇਰੀ ਸੋਚ ਨੂੰ ਸਮਰ ਲੱਗਾ। ਸੋਹਣਾ ਹੱਥ ਮੈਂ ਹੱਥਾਂ ਵਿੱਚ ਫੇਰ ਫੜ ਲਿਆ। ਨਵੇਂ ਚੰਨ ਤੋਂ ਪਹਿਲੀ ਰਾਤ ਨੂੰ ਮੈਂ ਇਸੇ ਬਾਗ ਵਿੱਚ ਹੋਵਾਂਗਾ। ਅੱਧੀ ਰਾਤ ਦੇ ਬਾਅਦ ਦੀਆਂ ਤਿੰਨ ਚਾਰ ਘੜੀਆਂ ਵਿੱਚ ਸੁੱਤੀ ਦੁਨੀਆ ਨੂੰ ਕੋਈ ਹੋਸ਼ ਨਹੀਂ ਹੁੰਦੀ। ਨਿਸੰਗ ਸੁੱਤਿਆਂ ਕੋਲੋਂ ਉੱਠ ਕੇ ਤੁਰੀ। ਹਰ ਖੜਾਕੋਂ ਚੁਕੰਨੀ, ਮਲਕੜੇ ਤੂੰ ਇੱਥੇ ਆ ਜਾਈਂ। ਬਾਗ ਦੇ ਬੇਆਬਾਦ ਖੂਹ ਤੋਂ ਦਰਿਆ ਵਾਲੇ ਪਾਸੇ ਇੱਕ ਬੁੱਢੇ ਅੰਬ ਦਾ ਦਰਖਤ ਤੇ ਉਹਦੇ ਹੇਠ ਮੈਂ ਆਪਣੇ ਚੰਨ ਨੂੰ ਉਡੀਕਾਂਗਾ। ਤੈਨੂੰ ਸੱਤੇ ਖੈਰਾਂ। ਮੁੜ ਕੇ ਸੋਹਣੀ ਫਕੀਰ ਨੂੰ ਮਿਲਣ ਨਾ ਗਈ। ਸੱਸ ਨੂੰ ਆਖ ਦਿੱਤਾ ਕਿ ਫਕੀਰ ਨੇ ਕਰਾਮਾਤ ਕਰ ਦਿੱਤੀ। ਉਹ ਰਾਜੀ ਸੀ। ਫਕੀਰ ਵੀ ਹਫ਼ਤਾ ਕੱਟ ਕੇ ਆਪਣੇ ਡੇਰੇ ਜਾ ਪਹੁੰਚਾ। ਇਸ ਗੱਲ ਨੂੰ ਚੌਖੇ ਦਿਨ ਹੋ ਗਏ ਸਨ ਕਿ ਕੱਲ੍ਹ ਨਵਾਂ ਚੰਨ ਚੜ੍ਹਨ ਵਾਲਾ ਸੀ। ਅੱਜ ਰਾਤ ਰੋਟੀ ਨੂੰ ਸੋਹਣੀ ਨੇ ਪਲ ਦੇਰ ਨਾ ਹੋਣ ਦਿੱਤੀ। ਸੱਸ ਨੇ ਖੁਸ਼ ਹੋ ਕੇ ਆਖਿਆ, ਵੋਟੀਏ, ਜੇ ਅੱਜ ਵਾਂਗ ਹੱਥ ਛੋਲੇ ਮਾਰ ਕੇ ਤੂੰ ਰੋਜ਼ ਰੋਟੀ ਸਵੇਰੇ ਪਕਾ ਲਿਆ ਕਰੇ ਤਾਂ ਕਿੱਡਾ ਚੰਗਾ ਹੋਵੇਗਾ। ਜਾਤਕਾਂ ਨੂੰ ਨੀਂਦ ਛੇਤੀ ਆ ਜਾਂਦੀ ਹੈ, ਐਵੇਂ ਆ ਵੇਲਾ ਹੋ ਜਾਂਦਾ ਹੈ। ਅੱਗੇ ਤੋਂ ਮਾਂ ਮੈਂ ਇਸੇ ਤਰ੍ਹਾਂ ਹੀ ਕਰਿਆ ਕਰਾਂਗੀ। ਸੋਹਣੀ ਦਾ ਬੋਲ ਸੱਸ ਨੂੰ ਚੰਗਾ ਲੱਗਾ। ਸਭਨਾ ਸੁੱਤਿਆਂ ਦੇ ਅੱਧੀ ਰਾਤ ਤੱਕ ਘੁਰਾੜੇ ਘੂਕ ਰਹੇ ਸਨ। ਸੋਹਣੀ ਉੱਠੀ, ਬਿਸਤਰੇ ਦੀ ਖੇਸੀ ਸਿੱਧੀ ਕੀਤੀ, ਦੱਬੇ ਪੈਰੀਂ ਬੂਹੇ ਢੋਂਦੀ ਘਰੋਂ ਨਿਕਲ ਗਈ। ਗਲੀ ਵਿੱਚ ਹੱਥ ਪਸਾਰਿਆਂ ਦਿਸਦਾ ਨਹੀਂ ਸੀ, ਪਰ ਗਲੀਓਂ ਬਾਹਰ ਹੁੰਦਿਆਂ ਹੀ ਅਸਮਾਨੋਂ ਚਾਨਣ ਝੜਦਾ ਦਿਸਿਆ। ਇਸ ਮਿੱਠੇ ਮਿੱਠੇ ਚਾਨਣ ਵਿੱਚ ਸ਼ਕਲ ਭਾਵੇਂ ਪਛਾਣੀ ਨਾ ਜਾਏ, ਰਾਹ ਖੇੜਾ ਬਿਰਸ਼ ਬੂਟਾ ਪਰਛਾਵਿਆਂ ਵਾਂਗ ਦਿਸ ਰਿਹਾ ਸੀ। ਸੋਹਣੀ ਨੇ ਪਛਾਣ ਨਹੀਂ ਤੱਕਿਆ, ਉੱਜੜੇ ਖੂਹ ਉੱਤੇ ਜਾ ਖਲੋਤੀ। ਉੱਥੋਂ ਦਰਿਆ ਵੱਲ ਮੂੰਹ ਕਰਕੇ ਤੁਰ ਪਈ। ਬੁੱਢੇ ਅੰਬ ਨੂੰ ਉਹਦੀਆਂ ਅੱਖਾਂ ਟਟੋਲ ਹੀ ਰਹੀਆਂ ਸਨ ਕਿ ਅੱਗੋਂ ਵਾਲੀ ਆ ਕੇ ਕਿਸੇ ਨੇ ਉਹਨੂੰ ਬਾਹਾਂ ਵਿੱਚ ਘੁੱਟ ਲਿਆ ਅਤੇ ਫੇਰ ਮੋਢਿਆਂ ਉੱਤੇ ਚੜ੍ਹਾ ਲਿਆ। ਸੋਹਣੀ ਨੂੰ ਬੜਾ ਸੁੱਖ ਜਾਪਿਆ। ਅੰਗ ਢਿੱਲੇ ਛੱਡ ਕੇ ਬੁੱਲ ਆਪਣੇ ਮਹੀਵਾਲ ਦੇ ਸਿਰ ਨਾਲ ਉਸਨੇ ਲਾ ਦਿੱਤੇ। ਮਹੀਵਾਲ ਨੇ ਪੈਰਾਂ ਦੀਆਂ ਤਲੀਆਂ ਹੱਥ ਵਿੱਚ ਫੜ ਲਈਆਂ। ਆਖੇ ਸੋਹਣੀਏ ਤਾਂ ਇਸੇ ਤਰ੍ਹਾਂ ਅਸਮਾਨੇ ਉੱਡ ਚੱਲੀਏ। ਮਹੀਵਾਲ ਨੇ ਉਹਦੇ ਸਣੇ ਅੰਬ ਦੀ ਪਰਿਕਰਮਾ ਕਰਦਿਆਂ ਆਖਿਆ, ਨਹੀਂ ਮਹੀਵਾਲਾ, ਮੈਨੂੰ ਇਹ ਧਰਤ ਪਿਆਰੀ ਲੱਗਦੀ ਏ ਜਿਹਦੇ ਉੱਤੇ ਤੂੰ ਜੰਮਿਓ ਅਤੇ ਮੈਨੂੰ ਮਿਲਿਓ। ਸੋਹਣੀ ਨੇ ਮੂੰਹ ਚੁੱਕ ਕੇ ਆਖਿਆ। ਮਹੀਵਾਲ ਖਲੋ ਗਿਆ ਅਤੇ ਮੋਢਿਆਂ ਤੋਂ ਸੋਹਣੀ ਨੂੰ ਲਾ ਕੇ ਆਖਣ ਲੱਗਾ, ਤੂੰ ਸੱਚੀ ਏ ਸੋਹਣੀਏ, ਇਹ ਜ਼ਮੀਨ ਬੜੀ ਸੋਹਣੀ ਏ, ਇਸ ਅੰਬ ਵਾਲੀ ਵੇਖ। ਜੇਕਰ ਸਾਡੇ ਇਸ਼ਕ ਦੀ ਪਰਦਾਪੋਸ਼ੀ ਲਈ ਇਹਦੀਆਂ ਟਹਿਣੀਆਂ ਹੋਰ ਨਵੀਆਂ ਹੋ ਗਈਆਂ ਹੋਣ, ਆ ਬਹਿ ਜਾ ਮੇਰੇ ਸਾਹਮਣੇ, ਉਹ ਗੱਲ ਕਰੀਏ ਜਿਹਦਾ ਸ਼ੁਰੂ ਨਹੀਂ ਅਖੀਰ ਨਹੀਂ। ਸੋਹਣੀ ਬਹਿ ਗਈ। ਮਹੀਵਾਲ ਨੇ ਇੱਕ ਕੜਾ ਅੰਬ ਦੇ ਮੁੱਢੋਂ ਚੁੱਕ ਕੇ ਵਿੱਚ ਲਿਆ ਤਰਿਆ। ਮੇਰਾ ਮਹੀਵਾਲ ਇਹਦੇ ਉੱਤੇ ਤਰ ਕੇ ਆਇਆ? ਸੋਹਣੀ ਨੇ ਘੜੇ ਉੱਤੇ ਹੱਥ ਫੇਰ ਕੇ ਪੁੱਛਿਆ। ਤਾਰੀ ਵਿੱਚ ਇਹਦੀ ਮਦਦ ਮੈਨੂੰ ਦਰਕਾਰ ਹੈ। ਇਹੋ ਜਿਹੇ ਦੋ ਦਰਿਆ ਇਹ ਬਾਹਾਂ ਮੇਰੀਆਂ ਤੈਨੂੰ ਮਿਲਣ ਲਈ ਤਰ ਸਕਦੀਆਂ ਨੇ, ਪਰ ਇੱਕ ਤਮੰਨਾ ਸੀ ਤੇਰੇ ਨਾਲ ਬਹਿ ਕੇ ਕੁਝ ਖਾਣ ਦੀ, ਅਤੇ ਮੈਂ ਆਪਣੇ ਹੱਥੀਂ ਮੱਛੀ ਭੁੰਨ ਲਿਆਇਆ। ਘੜੇ ਦਾ ਮੂੰਹ ਉੱਤੋਂ ਬੰਨ ਕੇ ਮੈਂ ਇਹਨੂੰ ਸਿੱਧਾ ਤਾਰੀ ਲਿਆਇਆ ਹਾਂ। ਚਿੱਟੇ ਪਰਨੇ ਵਿੱਚੋਂ ਜਦੋਂ ਉਸ ਖੋਲ੍ਹ ਕੇ ਮੱਛੀ ਕੱਢੀ, ਸੋਹਣੀ ਨੂੰ ਕਿਸੇ ਲੁਕਮਾਏ ਹਯਾਤ ਦੀ ਖੁਸ਼ਬੂ ਆਈ। ਭੋਰਾ ਤੋੜ ਕੇ ਮਹੀਵਾਲ ਨੇ ਸੋਹਣੀ ਦੇ ਮੂੰਹ ਵਿੱਚ ਪਾਇਆ। ਹੋਰ ਮਹੀਵਾਲਾ ਹੋਰ, ਅਤੇ ਸੋਹਣੀ ਉਹਦੀ ਚੌੜੀ ਗੋਦੀ ਵਿੱਚ ਆ ਬੈਠੀ। ਨਿੱਕੀ ਨਿੱਕੀ ਗਰਾਹੀ ਉਪਾਉਂਦਾ ਗਿਆ। ਸੋਹਣੀ ਦੀਆਂ ਅੱਖਾਂ ਖੁੱਲ੍ਹੀਆਂ ਸਨ ਕਿ ਬੰਦ ਹੋ ਗਈਆਂ। ਉਹ ਵੇਖ ਨਹੀਂ ਸੀ ਸਕਦਾ, ਪਰ ਸੋਹਣੀ ਦੇ ਅੰਦਰ ਕੀ ਹੋ ਰਿਹਾ ਸੀ? ਹਿੱਕ ਨਾਲ ਲੱਗੀ ਸੋਹਣੀ ਦੀ ਪਿੱਠ ਵਿੱਚੋਂ ਉਹਦਾ ਸਦਕੇ ਜਾਂਦਾ ਕਾਲਜਾ
सब कुछ सुन रहा सी। किसी पंछी माँ ने अपने अणखंबे बोट नूं इउं चोग नहीं चुगाया होना। महिवाल दी तमन्ना शुकराना बन गई सी। कदे कुछ चिर लई समय दी घड़ी खड़ो जाए, उसे चाहे सी कि सोनी अचानक उठ बैठी। बाकी दी तेनू मैं खवावांगी, किहड़े बहशत तों इह खुराक तूं लै के आया है। 100 बारी कुरबान तेथों मेरी ए सोनीए, तेरे हथों सचमुच ये लुकमाए हयात बन गया ते दुनिया उन्हों विसर गई। सोनी ने घड़ा चुक लिया। केड़ा सोहना है तेरा घड़ा, इहदे उत्ते रब दे नां हेठा मैं तेरा इश्क गाउंदा हाँ, ते आ की है इहदे गलमे कोल? सोनी ने कुछ लटकदा टोह के पुछिया। ये कटार मेरे अब्बा ने घोड़ सवारी विच मेरी मुहारत वेख के इनाम दित्ती सी, ते उस आख्या सी इनू नाल रखी, कदे काम आवेगी, ते दुनिया दियां अकलां विच वो बड़ा सियाणा है। ते तेरी माँ महिवाला वो भी बड़ी सोहनी होवेगी। हाँ, वो बड़ी प्यारी औरत सी, पर वो भी मेरे वांग इस दुनिया दी वसो नहीं सी। उनू मेरे प्यो दा धन पसारा चंगा ना लगा, मेरे वांग ही कासे लई वो भुखी सी। मेरे उत्ते तां तकदीर मेहरबान हो गई। ओह क्यों महिवाला, ओ उनू तू की आखण लगा सन? सोहनी नू गल पुछणी ना आई। ओ मेरी जुदाई सहार ना सकी, तेनू कदों खबर होई उनू की होया? वफात उहदी मेरे आउण बाद उएं हो गई, अब्बा ने खबर घल दित्ती सी, पर स्वादत ने इत्थों जाण लगे मैनू दस्या। उफ, मेरी जिंदगी उस प्यारी औरत दी मौत बन गई, मैं बड़ी शर्मिंदी हाँ। महिवाल ने सोहनी नू फिर गोदी विच लै लिया, ऐतकी अपनी माँ दी याद विच। नहीं सोहनीए, ना तूं ना मैं ना मेरी माँ कोई साडे विच्चों इस बागे दुनिया दा प्याल नहीं। सानू इस दियां कंडेदार वाड़ां दे बाहर ही वक्त गुजारना पैंदा है। कदे कोई मेवियां भरी शाख इस वाड़ तों बाहर वार उलरी, तेरे मेरे वर्गे किसी दी तकदीर नूं हुलारा दे देंदी है। पर किन्ना कु चिर बागबान दा कहर किसे दिन भी साडे रत्तड़े इश्क नूं निरी दास्तान बना देंदा है। सोहनी ने बाहां उच्चियां करके उहदा सिर अपने उत्ते चुका लिया। ओ महिवाला, हथ आई शाख नूं चंभ लै, भर लै अपनी झोली, डक दे मेरी झोली, वड सुट्टे बागवान भावें फिर साडियां धौणा। महिवाल ने अपनी सारी रूह सोहनी दियां अखां, सोहनी दे बुल्लां, सोहनी दे अंग अंग विच रचा के इक मिक कर दित्ती। सोहनीए, भरम कादा करिए, असी वो चिराग नहीं जिहदा तेल मुक्कण तो पहलां भर दित्ता जांदा है, जां जदों लोड़ पवे जगा लिया जांदा है। असी दोही सिरी अग लगी शमा हाँ, मेरे आशक दी नहीं। सोहनी नूं जापिया वो किसी औलिया की हाजरी विच सी। दोवें आलम उस देख लए, मस्ती विच 3 घड़ियां बीत गईयां। महिवाल ने तहमत कुड़ता ला के सिर उत्ते वड़ लै। सोहनी त्रब कुठी, तेरे चन्न पिंडे ने हनेरी रात चाननी कर दित्ती, मैं डर गई। कालियां रातां आशकां लई चाननियां हो गईयां। चाननियां विच ओ माणे स्वर्ग नूं याद करदे, ते ज्यों ज्यों चन्न निक्का हुंदा ते लोकां दियां रातां विच हनेरा वधदा, उहनां दी दुनिया उजाली हुंदी जांदी। कई मिलणियां पिछों एक काली रात दे चाने विच सोहनी बुढ़ी अंब हेठां खलोती उड़ीक रही सी। पहली वारी महिवाल नूं अवेर हो गई, हमेशा वो सोहनी नालों पहला पहुँचा करता सी। अज जदों सोहनी उहदे गल चंबड़ी तां हमेशा वांग उहदियां लत्तां फौलादी सतून नहीं सन। उहदे कदम हिले, सोहनी नूं कोई वक्खरी गल लगी, झट बाहां खोल के पुछण लगी, मेरा महिवाल अज राजी तां है, इहदे कदम क्यों साबत नहीं? बड़ा राजी आ सोहनीए, एक निक्का जिहा हादसा हो गया सी। ओ की? सोहनी फिक्रमंद हो गई। कुछ भी नहीं, अज जदों मेरा हाथ कंडे पिया मैनू जापिया हेठों किसी ने 2 दातरियां मेरे पट विच खोब दित्तियां ने। झट मैं घड़े नालों कटार खोल के दातरियां वड्डी गया, टुकी गया। वो दातरियां मैनू हेठां तरोण, पर हाथ मेरा बन्ने पिया होया सी। ओड़क नूं जापिया वो दातरियां मेरे पट विचों निकल गईयां। मैं बाहर आया, वेख्या एक हिस्सा मेरे पट दा उन्हां दातरियां दे दंदियां नाल ही चला गया सी। कोई मगरमच्छ होणा है।
ਪਰ ਮੈਂ ਤੇਰੇ ਦਰਬਾਰ ਆਉਣਾ ਸੀ, ਉਹ ਕੀਕਰ ਮੈਨੂੰ ਲੈ ਜਾਂਦਾ। ਸੋਹਣੀ ਫੱਟੜ ਲੱਤ ਨਾਲ ਚੰਬੜ ਗਈ। ਮਹੀਵਾਲ ਨੇ ਦਿਲਾਸਾ ਦਿੱਤਾ, ਆਪਣੀ ਪੱਗ ਫੜਾਈ ਕਿ ਉਹ ਪਾੜ ਪਾੜ ਕੇ ਬੰਨ੍ਹੀ ਜਾਵੇ। ਆਪ ਵੀ ਉਸ ਬੰਨ੍ਹੀ ਸੀ, ਪਰ ਉਹ ਢਿੱਲੀ ਹੋ ਗਈ ਸੀ। ਪੱਟੀ ਬੰਨ੍ਹਦੀ ਸੋਹਣੀ ਨੂੰ ਗਸ਼ੀ ਆਉਂਦੀ ਵੇਖ ਮਹੀਵਾਲ ਨੇ ਉਹਨੂੰ ਆਪਣੇ ਪਾਸੇ ਨਾਲ ਘੁੱਟ ਲਿਆ। ਮੇਰੀ ਝੱਲੀ ਸੋਹਣੀਏ, ਤੈਨੂੰ ਮੈਂ ਉਦਣ ਕੀ ਦੱਸਿਆ ਸੀ, ਸਾਡੀ ਜ਼ਿੰਦਗੀ ਨੂੰ ਇਉਂ ਚੰਬੜਨਾ ਸੌਂਦਾ ਨਹੀਂ। ਅਸੀਂ ਵਾਗੇ ਹਯਾਤ ਦੀ ਬਾਹਰਲੀ ਬਸੋਂ ਹਾਂ, ਦੋਹੇ ਸਿਰੀਂ ਅੱਗ ਲੱਗੀ ਸ਼ਮਾਂ ਹਾਂ। ਆਪਣੇ ਭਾਂਬਣ ਨਾਲ ਉਹ ਸਭ ਕੁਝ ਵੇਖ ਲਈਏ ਜੋ ਸਾਰਿਆਂ ਨੂੰ ਨਹੀਂ ਦਿਸਣਾ। ਸੋਹਣੀਏ, ਅੱਜ ਮੈਂ ਜਿਉਂਦਾ ਹਾਂ, ਤੂੰ ਜਿਉਂਦੀ ਹੈ। ਆਹ ਮੁਹੱਬਤ ਦੇ ਫਰਿਸ਼ਤੇ ਦਾ ਸ਼ੁਕਰ ਮਨਾਈਏ। ਮੈਂ ਭੁੱਲ ਗਈ, ਤੂੰ ਪੋਤਾ ਆਸ਼ਕ ਹੈ, ਮੈਂ ਤੇਰੀ ਅੱਲੜ ਸਾਥਣਾ। ਤੂੰ ਠੀਕ ਹੈ, ਤੇਰੇ ਕਦਮ ਨਿਸ਼ਾਨਾ ਉੱਤੇ ਚੱਲਾਂਗੀ। ਲਿਆ ਹੁਣ ਠੀਕ ਤਰ੍ਹਾਂ ਪੱਟੀ ਬੰਨਾਂਗੀ। ਪੱਟੀ ਬੱਜ ਗਈ। ਸੋਹਣੀ ਨੇ ਲਹੂ ਲਿਬੜੀ ਕਟਾਰ ਨੂੰ ਕਈ ਵਾਰ ਚੁੰਮਿਆ। ਮਹੀਵਾਲ ਨੇ ਘੜੇ 'ਚੋਂ ਪਰਨਾ ਕੱਢਿਆ, ਪਰ ਅੱਜ ਸੋਹਣੀ ਕੁਝ ਵੀ ਮੂੰਹ ਨਾ ਪਾ ਸਕੀ। ਇਹੀ ਵੈਸ ਮਹੀਵਾਲ ਨਾ ਕਰਦੀ ਰਹੀ ਕਿ ਜਿੰਨੀਆਂ ਰਾਤਾਂ ਹੋਰ ਹਨੇਰੀਆਂ ਨੇ, ਉਹ ਦਰਿਆ ਤਰਕੇ ਨਾ ਆਵੇ, ਆਪਣਾ ਘੜਾ ਛੱਡ ਜਾਵੇ। ਉਹਦੇ ਜ਼ਖਮ ਠੀਕ ਹੋਣ ਤੱਕ ਉਹ ਆਪ ਉਹਦੇ ਕੋਲ ਆਇਆ ਕਰੇਗੀ। ਮਹੀਵਾਲ ਨੇ ਬੜਾ ਆਖਿਆ ਕਿ ਉਹ ਆਉਂਦੀ ਰਾਤ ਤੱਕ ਬਿਲਕੁਲ ਠੀਕ ਹੋ ਜਾਏਗਾ, ਪਰ ਸੋਹਣੀ ਨੇ ਇੱਕ ਨਾ ਮੰਨੀ। ਤੇਰੇ ਜਿੱਡੀ ਤੈਰਾਕ ਮੈਂ ਭਾਵੇਂ ਨਹੀਂ, ਪਰ ਦਰਿਆ ਦਾ ਅੱਧਾ ਕੁਪਾਟ ਮੈਂ ਜ਼ਰੂਰ ਤਰ ਸਕਦੀ ਹਾਂ, ਬਾਕੀ ਅੱਧਾ ਮੈਂ ਤੇਰੇ ਘੜੇ ਉੱਤੇ ਪਾਰ ਕਰ ਆਵਾਂਗੀ। ਮਹੀਵਾਲ ਹਾਂ ਕਰਦਿਆਂ ਫੇਰ ਰੁਕ ਜਾਏ, ਉਹਨੂੰ ਉਦਾਤਰੀਆਂ ਯਾਦ ਆ ਜਾਣ। ਤੂੰ ਆਪ ਆਖਿਆ ਸੀ ਅਸੀਂ ਦੋਹੀ ਸਿਰੀਂ ਅੱਗ ਲੱਗੀ ਸ਼ਮਾਂ ਹਾਂ। ਲੰਮੇ ਦਾਈਏ ਸਾਡੀਆਂ ਸੋਚਾਂ ਨਹੀਂ, ਭਾਂਬੜ ਵਿੱਚ ਮਚਣਾ ਹੀ ਸਾਡੀ ਖਸਲਤ ਹੈ। ਮੈਂ ਤੇਰਾ ਆਉਣਾ ਕੁਝ ਦਿਨ ਮੰਨਣਾ ਨਹੀਂ ਹੋ। ਘੜਾ ਚੁੱਕ ਕੇ ਸੋਹਣੀ ਨੇ ਇੱਕ ਝਾੜੀ ਵਿੱਚ ਲੁਕੋ ਲਿਆ। ਖਾਣ ਲਈ ਲਿਆਂਦੀ ਮੱਛੀ ਅਣਸ਼ੋਹੀ ਹੀ ਪਈ ਰਹੀ। ਮਹੀਵਾਲ ਨੇ ਜਾਂਦਿਆਂ ਹੋਇਆਂ ਦਰਿਆ ਦੀਆਂ ਮੱਛੀਆਂ ਵਿੱਚ ਇਹ ਮੱਛੀ ਰਲਾ ਦਿੱਤੀ। ਕਈ ਰਾਤਾਂ ਸੋਹਣੀ ਤਰਕੇ 'ਚ ਨਾ ਪਾਰ ਜਾਂਦੀ ਰਹੀ। ਮਹੀਵਾਲ ਦਾ ਘੜਾ ਉਹਦੇ ਗਲ ਨਾਲ ਬਾਹਾਂ ਵਿੱਚ ਵਲੇਟਿਆ ਹੁੰਦਾ। ਤੈਨੂੰ ਸੱਤੇ ਖੈਰਾਂ, ਮਹੀਵਾਲ ਦੀ ਦੁਆ ਯਾਦ ਕਰਦੀ ਉਹ ਪਾਰ ਪਹੁੰਚ ਜਾਂਦੀ। ਉਡੀਕਦੇ ਮਹੀਵਾਲ ਨੂੰ ਕੰਢੇ ਉੱਤੇ ਤੁਰਦਾ ਵੇਖ ਉਹ ਸੋਹਣੀਆਂ ਸੋਹਣੀਆਂ ਬਾਹਾਂ ਜ਼ੋਰ ਨਾਲ ਮਾਰਦੀ। ਮਹੀਵਾਲ ਉਹਨੂੰ ਬਾਹੋਂ ਫੜ ਕੇ ਬਾਹਰ ਕੱਢਦਾ ਅਤੇ ਗਿੱਲੇ ਉਹਦੇ ਪੋਸ਼ਣ ਦੀਆਂ ਕੰਨੀਆਂ ਮੂੰਹ ਆਪਣੇ ਵਿੱਚ ਨਿਚੋੜ ਕੇ ਆਖਦਾ, ਮੇਰਾ ਆਬੇਹਿਆਤ ਸੋਹਣੀਏ। ਦਿਨੇ ਜਦੋਂ ਆਪਣੇ ਡੇਰੇ ਤੋਂ ਉਹ ਚਨਾਹ ਵੱਲ ਵੇਖਦਾ, ਲਹਿਰ ਲਹਿਰ ਉਹਨੂੰ ਸੋਹਣੀ ਬਣ ਗਈ ਦਿਸਦੀ। ਕਦੇ ਕਿਤੋਂ ਉਹਨੂੰ ਸੋਹਣੀ ਦੀਆਂ ਗੋਰੀਆਂ ਗੋਲ ਬਾਹਾਂ ਲਿਸ਼ਕ ਪੈਂਦੀਆਂ ਅਤੇ ਨਸ਼ਿਆਇਆ ਹੋਇਆ ਉਹ ਗਾਉਣ ਲੱਗ ਪੈਂਦਾ। ਸੋਹਣੀ ਦੀ ਪਿਆਰ ਖੁਮਾਰੀ ਦਾ ਵੀ ਕੋਈ ਪਾਰਾਵਾਰ ਨਹੀਂ ਸੀ। ਮਹੀਵਾਲ ਦਾ ਚਨਾਹ ਤਰਕੇ ਉਹਦੇ ਕੋਲ ਆਉਣਾ ਉਹ ਅੱਲਾ ਦੀ ਮਿਹਰ ਸਮਝਦੀ ਸੀ, ਪਰ ਚਨਾਹ ਚੀਰ ਕੇ ਆਪਣੇ ਮਹਿਬੂਬ ਕੋਲ ਪਹੁੰਚ ਜਾਣਾ ਉਹਨੂੰ ਬੇਲਿਹਾਜ਼ ਜ਼ਿੰਦਗੀ ਉੱਤੇ ਆਪਣੀਆਂ ਬਾਹਾਂ ਦੀ ਜਿੱਤ ਮਹਿਸੂਸ ਹੁੰਦੀ ਸੀ। ਉਹਦੇ ਦਿਲ ਦਾ ਕਮਲ ਖਿੜ ਪਿਆ ਅਤੇ ਖਿੜੀਆਂ ਕਲੀਆਂ ਅੰਗ ਅੰਗ ਵਿੱਚੋਂ ਝਾਤਾਂ ਪਾਉਣ ਲੱਗ ਪਈਆਂ। ਸੱਸ ਸੋਚੇ, ਨੂੰਹ ਨੂੰ ਕੀ ਲੱਭ ਪਿਆ, ਗੱਲ ਕੋਈ ਲੱਭੇ ਨਾ, ਪਰ ਨੂੰਹ ਦਾ ਇਹ ਖੇੜਾ ਇਸ ਨੂੰ ਭਾਵੇ ਨਾ। ਉਸ ਆਪਣੀ ਧੀ ਨੂੰ ਸਹੁਰਿਓਂ ਬੁਲਾ ਲਿਆਂਦਾ। ਮਾਵਾਂ ਧੀਆਂ ਨੇ ਤਾੜ ਰੱਖੀ, ਹਨੇਰੀਆਂ ਰਾਤਾਂ ਦਾ ਉਹਨੂੰ ਖਿਆਲ ਨਾ ਆਇਆ। ਦਿਨ ਦੀ ਰਾਖੀ 'ਚੋਂ ਕੋਈ ਟੋਹ ਨਾ ਮਿਲੀ। ਓੜਕ ਨਣਾਨ ਨੇ ਰਾਤੀਂ ਜਾਗਣਾ ਸ਼ੁਰੂ ਕਰ ਦਿੱਤਾ। ਇੱਕ ਰਾਤੀਂ ਸੋਹਣੀ ਦੇ ਮਗਰ ਮਗਰ ਜਾ ਕੇ ਉਹ ਝਾੜੀ ਵਿੱਚੋਂ ਸੋਹਣੀ ਨੂੰ ਘੜਾ ਚੁੱਕਦੀ ਨੂੰ ਵੇਖ ਆਈ। ਮਾਂ ਨਾਲ ਸਲਾਹ ਕੀਤੀ, ਇਹਨੂੰ ਭੰਡਿਆਂ ਘਰ ਭੰਡਿਆ ਜਾਏਗਾ। ਇੱਕ ਤਜਵੀਜ਼ ਧੀ ਨੇ ਮਾਂ ਨੂੰ ਸਮਝਾਈ ਅਤੇ ਆਖਿਆ, ਚੁੱਪ ਵੱਟੋ ਅਤੇ ਘਰ ਤੋਂ ਕਲੰਕ ਨੂੰ ਰੋੜ ਮਾਰੋ। ਅੱਧੀ ਰਾਤ ਲੰਘ ਗਈ। ਕੁਰਾੜੇ ਅੱਜ ਰੋਜ਼ ਨਾਲੋਂ ਵੀ ਜ਼ੋਰ ਨਾਲ ਵੱਜ ਰਹੇ ਸਨ। ਮੋਟੋ ਨਣਾਨ ਨੇ ਅੱਜ ਖਾ ਬਹੁਤਾ ਲਿਆ ਹੋਵੇਗਾ। ਰਵਾਂ ਰਵੀ ਸੋਹਣੀ ਬੁੱਢੇ ਅੰਬ ਕੋਲ ਪਹੁੰਚ ਗਈ। ਝਾੜੀ ਵਿੱਚੋਂ ਘੜਾ ਚੁੱਕਿਆ, ਚੁੰਮਿਆ ਜਿਉਂ ਹਮੇਸ਼ਾ ਚੁੰਮਿਆ ਕਰਦੀ ਸੀ। ਓਡਾ ਕੂਲਾ ਨਾ ਲੱਗਾ, ਹੱਥ ਨਾਲ ਝਾੜ ਛੱਡਿਆ, ਕੋਈ ਖਰਵਾਂ ਪੱਤਾ ਲੱਗ ਗਿਆ ਹੋਣਾ। ਸੋਹਣੀ ਚਨਾਹ ਕੰਢੇ ਖੜ੍ਹੀ ਸੀ। ਇੱਕ ਛੱਲ ਨੇ ਪੈਰ ਧੋ ਕੱਢੇ, ਪੌਣ ਤਿੱਖੀ ਹੁੰਦੀ ਜਾ ਰਹੀ ਸੀ। ਪਰ ਸੋਚਾਂ ਕਾਹਦੀਆਂ, ਅਸੀਂ ਦੋਹੀ ਸਿਰੀਂ ਅੱਗ ਲੱਗੀ ਸ਼ਮਾਂ ਹਾਂ। ਬਾਗੇ ਦੁਨੀਆ ਦੀ ਬਾਹਰਲੀ ਬਸੋਂ, ਅਤੇ ਨਾਲੇ ਕੱਲ੍ਹ ਅੱਧੀ ਰਾਤ ਦਾ ਚੰਨ ਹੈ, ਕਈ ਦਿਨ ਫਿਰ ਮਿਲਣਾ ਨਹੀਂ। ਅਤੇ ਸੋਹਣੀ ਠਿੱਲ ਪਈ ਦਿਲ ਵਿੱਚ ਮਿਲਣੀ ਦੀ ਚੇਟਕ। ਬਾਹਾਂ ਵਿੱਚ ਉਹ ਸਮਝਦੀ ਸੀ ਮਹੀਵਾਲ ਦਾ ਮੁਰਾਦਾਂ ਵਾਲਾ ਘੜਾ ਸੀ।
ਪਰ ਇਹ ਚੀਕਣਾ ਚੀਕਣਾ ਉਹਦੀ ਬਾਂਹ ਨਾਲ ਕੀ ਸੀ? ਇੱਕ ਬਾਂਹ ਨੂੰ ਦੂਜੀ ਨਾਲ ਉਸ ਪੂੰਝ ਦਿੱਤਾ, ਪਰ ਇਹ ਚਿੱਕੜ ਜਿਹਾ ਕਿਉਂ ਸੀ? ਉਵੇਂ ਉਸ ਜਾਚ ਲਿਆ, ਘੜੇ ਨਾਲ ਗਲਮਾ ਹੈ ਨਹੀਂ ਸੀ, ਹੱਥ ਨਾਲ ਬਾਕੀ ਘੜਾ ਟੋਇਆ, ਉਹਦਾ ਹੱਥ ਵਿੱਚ ਜਾ ਵੜਿਆ। ਇੱਕਦਮ ਉਹਦੀਆਂ ਅੱਖਾਂ ਅੱਗੇ ਹਕੀਕਤ ਆ ਗਈ। ਕੁਰਾੜੇ ਝੂਠੇ ਸਨ, ਮੋਟੀ ਨਣਾਨ ਸੁੱਤੀ ਨਹੀਂ, ਉਹ ਕੱਲ੍ਹ ਵੀ ਸੁੱਤੀ ਹੋਈ ਨਹੀਂ ਸੀ ਕਿਸੇ ਦੇ ਪਿੱਛਾ ਕਰਨ ਦਾ। ਉਹਨੂੰ ਕੱਲ੍ਹ ਸ਼ੱਕ ਪੈ ਗਿਆ ਸੀ, ਪਰ ਉਸ ਭੌਂ ਕੇ ਪਛਾਣ ਨਹੀਂ ਸੀ ਤੱਕਿਆ। ਉਫ, ਨਣਾਨ ਮੇਰੀ, ਮੇਰੇ ਪੱਕੇ ਜੀਵਨ ਘੜੇ ਨਾਲ ਇਹ ਕੱਚਾ ਮੌਤ ਘੜਾ ਵਟਾ ਗਈ। ਉਸ ਮਹੀਵਾਲ ਦੀ ਬਹਾਦਰੀ ਦਾ ਚੇਤਾ ਕੀਤਾ, ਆਪਣੀਆਂ ਲੱਤਾਂ ਬਾਹਾਂ ਵਿੱਚ ਬੜਾ ਜ਼ੋਰ ਜਾਪਿਆ। ਲਹਿਰਾਂ ਨਾਲ ਉਹ ਖੂਬ ਘੁਲੀ, ਪਰ ਹਵਾ ਉਹਦੇ ਖਿਲਾਫ਼ ਅਤੇ ਪਲੋ ਪਲ ਝੱਖੜ ਬਣਦੀ ਜਾ ਰਹੀ ਸੀ। ਉਹਦੀਆਂ ਬਾਹਾਂ ਫੁੱਲ ਗਈਆਂ ਅਤੇ ਤਿੰਨ ਹਿੱਸੇ ਦਰਿਆ ਅਜੇ ਸਾਹਮਣੇ ਸੀ। ਆਪ ਮੁਹਾਰੇ ਮਹੀਵਾਲ ਲਈ ਉਹਦੀ ਕੂਕ ਨਿਕਲੀ, ਮਹੀਵਾਲ ਮਹੀਵਾਲ, ਤੇਰੀ ਸਲਾਹ ਉੱਤੇ ਮੈਂ ਅਮਲ ਨਹੀਂ ਕੀਤਾ, ਮੈਂ ਚੌਕਸ ਨਹੀਂ ਰਹੀ। ਇੱਕ ਛਲ ਨੇ ਜ਼ੋਰ ਨਾਲ ਥਪੇੜਾ ਮਾਰਿਆ, ਜੀਵਨ ਸ਼ਮਾ ਦਾ ਇੱਕ ਸਿਰਾ ਬੁੱਝਦਾ ਦਿਸ ਪਿਆ। ਪਰ ਜਿਉਂ ਅਖੀਰਲੇ ਭਵਾਕੇ ਵਿੱਚ ਮਹੀਵਾਲ ਦੀ ਹਰ ਗੱਲ, ਉਹਦਾ ਹਰ ਪਿਆਰ ਚੋਜ਼, ਉਹਦੇ ਨਤੀਜਿਆਂ ਤੋਂ ਬੇਪਰਵਾਹ ਸੂਰਤ ਅਤੇ ਅਮਲਾਂ ਦੀ ਦਲੇਰੀ ਇੱਕ ਰਾਸ ਵਾਂਗ ਉਹਦੇ ਸਾਹਮਣੇ ਰਚ ਗਏ, ਅਤੇ ਇੱਕ ਹਸਰਤ ਮਨੋਂ ਉੱਠੀ, ਮੌਤ ਮੱਲਿਆਂ ਨੂੰ ਮੌਤ ਦਾ ਕੀ ਖੌਫ, ਪਰ ਕਦੇ ਤੇਰੇ ਸਾਹਮਣੇ ਮੇਰੀ ਜਿੰਦ ਨਿਕਲਦੀ, ਉਹ ਮੌਤ ਵੀ ਜ਼ਿੰਦਗੀ ਹੁੰਦੀ, ਪਰ ਹੁਣ ਮੈਨੂੰ ਮੇਰੀ ਮੌਤ ਦਾ ਪਤਾ ਵੀ ਨਹੀਂ ਲੱਗਣਾ। ਅਤੇ ਉਹਦੀਆਂ ਥੱਕੀਆਂ ਬਾਹਾਂ ਹਿੱਲਣੋਂ ਰਹਿ ਗਈਆਂ, ਉਹ ਤੁਰਨ ਦੀ ਥਾਂ ਤਰਨ ਦੀ ਥਾਂ ਰੁੜਨ ਲੱਗ ਪਈ। ਥੱਕੇ ਅੰਗਾਂ ਨੂੰ ਰਤਾ ਦਮ ਆ ਗਿਆ, ਹਿੰਮਤ ਫੇਰ ਚਮਕੀ, ਉਸ ਫੇਰ ਬਾਹਾਂ ਮਾਰੀਆਂ, ਅੱਧੀ ਵਾਟ ਮੈਂ ਪਹੁੰਚ ਪਵਾਂਗੀ, ਮੇਰਾ ਮਹੀਵਾਲ ਕੀਕਰ ਉਹ ਮੇਰੀ ਥਕਾਵਟ ਦੂਰ ਕਰ ਦੇਵੇਗਾ, ਉਹ ਕਿੱਡਾ ਖੁਸ਼ ਹੋਵੇਗਾ, ਅੱਜ ਉਹ ਮੇਰਾ ਪੋਸ਼ਣ ਨਿਚੋੜ ਕੇ ਸਾਰਾ ਪੀ ਲਵੇਗਾ, ਅੱਜ ਮੈਂ ਤੁਰ ਕੇ ਨਹੀਂ ਜਾਣਾ, ਆਖਾਂਗੀ ਉਦਣ ਵਾਂਗ ਗੋਦੀ ਚੁੱਕ ਕੇ ਲੈ ਚੱਲ। ਇੱਕ ਹੋਰ ਥਪੇੜਾ ਵੱਜਿਆ ਅਤੇ ਨਾਲ ਹੀ ਬਾਹਾਂ ਵਿੱਚ ਸਾਹ ਸੱਤ ਮੁੱਕਦਾ ਲੱਗਿਆ, ਇੱਕ ਗੋਤਾ ਆਇਆ, ਪਰ ਉਹ ਸੰਭਲ ਗਈ, ਆਕੜੀਆਂ ਬਾਹਾਂ ਨੇ ਮਦਦ ਕਰਨੋਂ ਇਨਕਾਰ ਕਰ ਦਿੱਤਾ। ਇੱਕ ਹੋਰ ਛਲ, ਇੱਕ ਹੋਰ ਗੋਤਾ, ਸੋਹਣੀ ਫੇਰ ਸੰਭਲੀ, ਤਰ ਕੇ ਪਹੁੰਚਣ ਦੀ ਆਸ ਉਸ ਨੇ ਛੱਡ ਦਿੱਤੀ। ਮੈਂ ਚੱਲੀ ਮਹੀਵਾਲਾ, ਹੇ ਰੱਬਾ ਮੇਰੀ ਲਾਸ਼, ਮਹੀਵਾਲ ਕੰਢੇ ਦੇ ਰੋੜ ਦੀ, ਮਹੀਵਾਲਾ ਮਹੀਵਾਲਾ, ਝੱਖੜ ਬੇਪਨਾਹ ਹੋ ਗਿਆ। ਇੱਕ ਜ਼ੋਰ ਦਾ ਗੋਤਾ ਆਇਆ, ਮਹੀਵਾਲਾ, ਹੋਰ ਗੋਤਾ ਆਇਆ, ਮਹੀਵਾਲ, ਫੇਰ ਕੋਈ ਆਵਾਜ਼ ਨਾ ਨਿਕਲੀ। ਝੱਖੜ ਤੇਜ਼ ਹੁੰਦਾ ਵੇਖ ਵੇਖ ਮਹੀਵਾਲ ਦਰਿਆ ਦੇ ਕੰਢੇ ਖਲੋ ਕੇ ਕੰਨ ਲਾਉਂਦਾ, ਅਤੇ ਕਦੇ ਜਿੱਧਰ ਸਮਝ ਆਉਂਦਾ ਉੱਧਰ ਦੌੜ ਕੇ ਨੀਝਾਂ ਲਾਉਂਦਾ ਅਤੇ ਆਵਾਜ਼ਾਂ ਦਿੰਦਾ, ਜਿਹੜਾ ਕੋਈ ਹੈ ਅੱਜ ਪਾਣੀ ਵਿੱਚ ਨਾ ਵੜਿਓ, ਜੋ ਪਾਣੀ ਵਿੱਚ ਹੈ ਨਿਕਲ ਜਾਓ। ਜਿੱਧਰੋਂ ਸੋਹਣੀ ਨੇ ਆਉਣਾ ਸੀ ਉੱਧਰ ਬੋਰਾ ਹੋ ਕੇ ਉਹ ਦੌੜ ਪਿਆ, ਉਹਨੂੰ ਜਿਉਂ ਕੋਈ ਆਵਾਜ਼ ਆਈ ਸੀ, ਫੇਰ ਖੜੋ ਕੇ ਕੰਨ ਦੇ ਦੁਆਲੇ ਹੱਥਾਂ ਦਾ ਉਹਲਾ ਕਰਕੇ ਉਸਨੇ ਸੁਣਿਆ। ਉਹਦੇ ਸਰੀਰ ਦਾ ਹਰੇਕ ਅੰਗ ਉਸ ਵੇਲੇ ਕੰਨ ਬਣ ਗਿਆ ਸੀ। ਜੇ ਝੱਖੜ ਏਡਾ ਨਾ ਹੁੰਦਾ ਤਾਂ ਉਹਦੇ ਜਿੰਨੀ ਇਕਾਗਰਤਾ ਨਾਲ ਰਾਤ ਵੇਲੇ ਉਹ ਪਾਰੋਂ ਗੱਲ ਸੁਣ ਲੈਂਦਾ। ਉਹ ਚੌਂਕਿਆ, ਆ ਬਰੀਕ ਜੀ, ਹਾਂ ਹਾਂ ਉਸੇ ਦੀ ਆਵਾਜ਼ ਹੈ, ਅਤੇ ਉੱਪਰਲੇ ਕੱਪੜੇ ਵੀ ਉਸਨੇ ਵਗਾ ਮਾਰੇ। ਮੈਂ ਆਇਆ ਸੋਹਣੀਏ ਆਇਆ, ਅਤੇ ਉਹ ਸੋਚਣ ਲੱਗ ਪਿਆ, ਬੁੱਢੇ ਅੰਬ ਕੋਲੋਂ ਅੱਧ ਵਿੱਚ ਜ਼ਰੂਰ ਪੁੱਜੀ ਹੋਏਗੀ, ਉਦੋਂ ਪਰਿਓਂ ਆਵਾਜ਼ ਮੁਸ਼ਕਲ, ਅਤੇ ਕੁਝ ਜਾਂਚ ਕੇ ਉਹ ਕੰਢੇ ਉੱਤੇ ਦੌੜਿਆ ਅਤੇ ਇੱਕ ਪਲ ਖਲੋ ਕੇ ਉਸ ਮੂੰਹ ਅੱਗੇ ਦੋਵੇਂ ਹੱਥ ਜੋੜ ਕੇ ਕੂਕ ਮਾਰੀ, ਹਾਰੀ ਨਾ, ਹੌਸਲਾ ਰੱਖੀ, ਹੱਥ ਮਾਰਨੇ ਛੱਡ ਦੇ, ਐਵੇਂ ਰੁੜੀ ਜਾ, ਮੈਂ ਆਇਆ ਸੋਹਣੀਏ ਪਹੁੰਚਾ ਕੇ ਪਹੁੰਚਾ, ਅਤੇ ਧੜੰਮ ਉਸ ਛਾਲ ਕੱਢ ਮਾਰੀ। ਪਰ ਝੱਖੜ ਕੋਈ ਪੇਸ਼ ਨਹੀਂ ਸੀ ਜਾਣ ਦਿੰਦਾ, ਤਾਂ ਵੀ ਉਹ ਘੁਲਦਾ ਰਿਹਾ, ਕਦੇ ਚੁੱਭੀ ਵੀ ਮਾਰ ਲੈਂਦਾ। ਉੜਕ ਬਾਹਾਂ ਹੰਬਣ ਲੱਗ ਪਈਆਂ ਅਤੇ ਉਹ ਪਾਣੀ ਤੋਂ ਸਿਰ ਉੱਚਾ ਕਰਕੇ ਤਿੰਨ ਵਾਰੀ ਸੋਹਣੀਏ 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 ਕੂਕਿਆ, ਅਤੇ ਉਹਦੇ ਪੈਰਾਂ ਨੂੰ ਕੁਝ ਲੱਗਾ, ਉਸਨੇ ਹੱਥ ਪਾਇਆ, ਰੱਸੇ ਵਰਗੀ ਕੋਈ ਚੀਜ਼ ਸੀ, ਉਹ ਤਾਂ ਖਿੱਚਿਆ, ਬਾਵਾ ਭਾਰੀ ਗੁੱਤ ਸੀ, ਉਹਦੇ ਜੀਵਨ ਸ਼ਮਾ ਦਾ ਬੁੱਝਿਆ ਸਿਰਾ ਜੀ ਵਿੱਚ ਆਇਆ ਕਿ ਦੂਜਾ ਸਿਰਾ ਵੀ ਗੁੱਲ ਕਰਕੇ ਆਪਣੇ ਇਸ਼ਕ ਦੀ ਦਾਸਤਾਨ ਤਮਾਮ ਕਰ ਦੇਵੇ। ਪਰ ਇੱਕ ਵਾਰੀ
ਫਿਰ ਪਿਆਰੇ ਨਕਸ਼ ਦੇਖਣ ਦੀ ਆਰਜ਼ੂ ਉੱਠੀ ਅਤੇ ਲਾਸ਼ ਨੂੰ ਉਤਾਰ ਕੇ ਉਹ ਕੰਢੇ ਉੱਤੇ ਲੈ ਆਇਆ। ਸੋਹਣੀ ਨੂੰ ਉਸਨੇ ਗੋਡਿਆਂ ਉੱਤੇ ਪਾਇਆ। ਪਾਣੀ ਕੋਈ ਬਹੁਤਾ ਅੰਦਰ ਨਹੀਂ ਸੀ ਗਿਆ। ਅਜੇ ਹੁਣੇ ਹੀ ਤੇਰੀ ਬਹਾਦਰ ਰੂਹ ਨੇ ਹਾਰ ਮੰਨੀ ਏ, ਅਤੇ ਉਹਨੇ ਉਹਦੀਆਂ ਬਾਹਾਂ ਹਿਲਾਈਆਂ, ਜੋ ਉਹ ਜਾਣਦਾ ਸੀ ਉਸਨੇ ਕੀਤਾ। ਅਤੇ ਜਾਣਦਾ ਉਹ ਬਹੁਤ ਕੁਝ ਸੀ, ਪਰ ਜ਼ਿੰਦਗੀ ਦੀ ਸ਼ਮਾ ਬੁੱਝ ਚੁੱਕੀ ਸੀ। ਆਖਰ ਉਹਨੇ ਸੋਹਣੀ ਦੀ ਲਾਸ਼ ਨੂੰ ਸਾਹਮਣੇ ਲਟਾਇਆ ਅਤੇ ਉਹਦੇ ਮੂੰਹ ਉੱਤੇ ਝੁੱਕ ਕੇ ਉਸਨੇ ਆਖਿਆ, ਬਾਗਬਾਨ ਆਖਰ ਸੋਹਣੀਏ ਕਹਿਰਬਾਨ ਹੋ ਗਿਆ। ਤਾਂ ਵੀ ਕੀ ਹੋਇਆ, ਅਸਾਂ ਬਰਜੇ ਫਲਾਂ ਨਾਲ ਝੋਲੀਆਂ ਭਰ ਲਈਆਂ। ਉਮਰ ਪਰ ਬਕਾਇਦਾ ਬਲਦਾ ਚਿਰਾਗ ਹਕੀਕਤ ਦਾ ਉਹ ਕੁਝ ਹਰਗਜ਼ ਨਾ ਵੇਖ ਸਕਦਾ, ਜੋ ਤੂੰ ਅਤੇ ਮੈਂ ਜ਼ਿੰਦਗੀ ਦੇ ਦੋਵੇਂ ਸਿਰੇ ਮਚਾ ਕੇ ਵੇਖ ਲਿਆ। ਅਤੇ ਉਸਨੇ ਸੋਹਣੀ ਦੇ ਕੇਸਾਂ ਦਾ ਚੀਰ ਸਿੱਧਾ ਕਰਕੇ ਸਿਰ ਤੋਂ ਪੈਰਾਂ ਤੱਕ ਅੰਗ ਅੰਗ ਨੂੰ ਚੁੰਮਿਆ। ਫਿਰ ਉਹਦਾ ਪੋਸ਼ਣ, ਜਿਹੜਾ ਉਹਦੇ ਗਲ ਦੁਆਲੇ ਗਿਲਤੀ ਵਿੱਚ ਗੰਢਿਆ ਹੋਇਆ ਸੀ, ਖੋਲ੍ਹਿਆ। ਉਹਨੂੰ ਬੁੱਢੇ ਅੰਬ ਹੇਠਾਂ ਸੋਹਣੀ ਨਾਲ ਪਹਿਲੀ ਰਾਤ ਮਿਲਣੀ ਯਾਦ ਆ ਗਈ, ਜਦੋਂ ਉਹਨੂੰ ਤਹਿਮਤ ਕੁੜਤਾ ਤੇੜੋਂ ਲਾ ਕੇ ਸਿਰ ਉੱਤੇ ਵਲੇਟਦੇ ਨੂੰ ਸੋਹਣੀ ਨੇ ਆਖਿਆ ਸੀ, ਤੇਰੇ ਚੰਨ ਚਿੱਟੇ ਪਿੰਡੇ ਨੇ ਹਨੇਰੀ ਰਾਤ ਚਾਨਣੀ ਕਰਕੇ ਮੇਰਾ ਤਰਾਹ ਕੱਢ ਦਿੱਤਾ। ਸੋਹਣੀ ਦਾ ਪੋਸ਼ਣ ਗਲੋਂ ਲਾਉਂਦਿਆਂ ਮਹੀਵਾਲ ਨੂੰ ਵੀ ਉਹ ਤੂਫਾਨੀ ਰਾਤ ਚਾਨਣੀ ਹੋ ਗਈ ਜਾਪੀ, ਅਤੇ ਉਹਦੇ ਮਨ ਵਿੱਚ ਕੁਝ ਆਇਆ। ਉਹ ਉੱਠ ਕੇ ਦਰਿਆ ਕੰਢੇ ਚਲਾ ਗਿਆ। ਉਸਨੇ ਹੇਠਲੇ ਕੱਪੜੇ ਵੀ ਲਾ ਕੇ ਹੱਥੀਂ ਫੜ ਲਏ ਅਤੇ ਆਖਿਆ, ਇਹਨਾਂ ਕੱਪੜਿਆਂ ਉੱਤੇ ਸੋਹਣੀਏ ਭਾਵੇਂ ਤੇਰੇ ਹੱਥਾਂ ਦੀ ਛੋਏ, ਪਰ ਮੇਰੀ ਤੇਰੀ ਸਦੀਵੀ ਗਲਵਕੜੀ ਵਿੱਚ ਇਹ ਪਏ ਨਹੀਂ ਰਹਿ ਸਕਦੇ। ਅਤੇ ਧਾ ਧਾ ਕੇ ਆਉਂਦੀਆਂ ਲਹਿਰਾਂ ਉੱਤੇ ਕੱਪੜੇ ਸੁੱਟ ਕੇ ਉਹ ਸੋਹਣੀ ਕੋਲ ਮੁੜ ਆਇਆ। ਉਹਦੇ ਪੋਸ਼ਣ ਦਾ ਇੱਕ ਸਿਰਾ ਉਹਦੇ ਪਿੰਡੇ ਦੁਆਲੇ ਖਿੱਚ ਕੇ ਉਸਨੇ ਆਪਣੇ ਗਲ ਦੁਆਲੇ ਬੰਨ੍ਹ ਲਿਆ ਅਤੇ ਸੋਹਣੀ ਨੂੰ ਉਸਨੇ ਆਪਣੀਆਂ ਫੁਲਾਦੀ ਬਾਹਾਂ ਵਿੱਚ ਚੁੱਕ ਲਿਆ। ਸੋਹਣੀਏ, ਤੂੰ ਆਉਂਦੀ ਸੈਂ, ਮੇਰਾ ਤੇਰਾ ਵਿਆਹ ਕਿਸੇ ਹੋਣ ਨਹੀਂ ਦੇਣਾ। ਹੁਣ ਕਿਹੜਾ ਸਾਡਾ ਵਿਆਹ ਰੋਕ ਸਕੇਗਾ? ਤਕਦੀਰ ਅਤੇ ਬਾਗਬਾਨ ਦੋਵੇਂ ਮੇਰੇ ਸਾਹਮਣੇ ਬਿੱਟ ਬਿੱਟ ਦੇਖ ਰਹੇ ਨੇ। ਦੋਹਾਂ ਨੂੰ ਲਲਕਾਰ ਕੇ ਮੈਂ ਤੇਰੇ ਨਾਲ ਵਿਆਹ ਰਚਾਉਣ ਲੱਗਾ ਹਾਂ। ਅਤੇ ਬੜੇ ਪੱਕੇ ਕਦਮ ਪੁੱਟਦਾ ਉਹ ਪਾਣੀ ਵੱਲ ਤੁਰ ਪਿਆ। ਉਹ ਪਾਣੀ ਵਿੱਚ ਵੜ ਗਿਆ। ਉਹ ਤੁਰਦਾ ਗਿਆ, ਪਾਣੀ ਉਤਾਂ ਉਤਾਂ ਚੜ੍ਹਦਾ ਗਿਆ। ਹੁਣ ਸਿਰਫ ਸੋਹਣੀ ਦਾ ਮੂੰਹ ਹੀ ਮਹੀਵਾਲ ਦੇ ਮੋਢਿਆਂ ਹੇਠ ਨੰਗਾ ਰਹਿ ਗਿਆ ਸੀ ਅਤੇ ਉਹ ਖੜੋ ਗਿਆ। ਇਸ ਅਖੀਰਲੇ ਚੁੰਮਣ ਨਾਲ ਮੈਂ ਆਪਣਾ ਵਿਆਹ ਸੋਹਣੀਏ ਤੇਰੇ ਨਾਲ ਮੁਕੰਮਲ ਕਰਨਾ। ਬੁਖਾਰੇ ਦੀ ਮਿੱਟੀ ਨੂੰ ਗੁਜਰਾਤ ਦੀ ਮਿੱਟੀ ਨਾਲ ਗੋ ਕੇ ਇਸ਼ਕ ਦੇ ਫਰਿਸ਼ਤੇ ਨੂੰ ਇੱਕ ਲਾਫਾਨੀ ਗੋਲਦਾਨ ਬਣਾ ਕੇ ਆਪਣੇ ਜਾਦੂ ਚੱਕ ਉੱਤੇ ਚੁਕਰਾਉਣ ਲਈ ਪੇਸ਼ ਕਰਨਾ। ਅਤੇ ਦਰਿਆ ਦੇ ਥੱਲੇ ਤੋਂ ਉਸ ਆਪਣੇ ਪੈਰ ਚੁੱਕ ਲਏ। ਅਖੁੱਲ ਗਲਵਕੜੀ ਵਿੱਚ ਜੁੜੇ ਦੋ ਬੁੱਤ ਚਨਾਹ ਦੀ ਹਿੱਕ ਵਿੱਚ ਹਮੇਸ਼ਾ ਲਈ ਅਦਿੱਖ ਹੋ ਗਏ। ਇਹ ਸੀ ਅੱਜ ਦੀ ਕਹਾਣੀ। ਅਗਲੀ ਕਹਾਣੀ ਲੈ ਕੇ ਫਿਰ ਮਿਲਦੇ ਹਾਂ।